जी हाँ, अज भी साड़ी नज़र अमृतपाल पर रहेगी क्योंकि अज पंजवां दिन हो अमृतपाल हाले तक फरार है। सिलसिलेवार चीज़ा हो रही हैं। कल प्रेस कॉन्फ्रेंस होती है, ब्रीजा का जिक्र आता है तो फिर मोटरसाइकिल का भी जिक्र आता है, सीसीटीवी सांझिया कीतियां जांदियां ते अज वो ब्रीजा भी फड़ी जाती है ते अज वो प्लैटिना मोटरसाइकिल भी फड़िया जाता है पर अमृतपाल नहीं। आखिर कदों अमृतपाल पुलिस दे डिग गया? ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਐਨਐਸਏ ਵਾਲਾ ਕਿਹੜਾ ਕਿਹੜਾ ਕ੍ਰਾਈਮ ਸੀਗਾ? ਜਿਹੜੇ ਜਿਹੜੇ ਬੰਦੇ ਤੁਸੀਂ ਫੜੇ ਹੈਗੇ ਆ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀਗੀ। ਸਿਰਫ ਤੇ ਸਿਰਫ ਡਰਾਮਾ ਵੱਡਾ ਕਰਕੇ ਇਹ ਜਿਹੜੇ ਬੱਚੇ ਪਹਿਲੀ ਵਾਰੀ ਇੱਥੇ ਸਾਡੇ ਹੁਣ ਪੰਜਾਬ ਦਾ 150 ਬੱਚਾ ਡਿਟੇਨ ਕਰਕੇ। ਡਾਕਟਰ ਸਾਹਿਬ, ਵਿਸ਼ਾਲ ਜੀ, ਤੁਹਾਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਨੂੰ ਹਾਲੇ ਵੀ कि आत्म समर्पण कर देना चाहिए आ लुका छिपी अगर वो पुलिस दे हथों बाहर है? अगर आप मान लीए जिवें पुलिस दस रही है जो हाले तक जिस तरीके पेश किया जा रहा है अगर उस तरीके से भी आईए तुहानू नहीं लगता कि अमृतपाल नूं हुण वी आत्म समर्पण कर देना चाहिए? मेरा तो यकीन है, मेरा तो यकीन है कि भावे बाहर हो गई भावे स्टडी हो बाहर हो दोनों हालत इन्होंने कंट्रोल च है जो ये चाहे उदो करूगा। सत श्री अकाल, मैं हाँ सुरिंदर सिंह ते तुसी वेख रहे हो नज़रिया ब्योंता वे। जी हाँ, अज भी साड़ी नज़र अमृतपाल ते रहेगी क्योंकि अज पंजवां दिन हो गया अमृतपाल हाले तक फरार है, अमृतपाल हाले तक फड़िया नहीं गया, इसलिए अज भी उस ते ही नज़र है। सिलसिलेवार चीज़ा हो रही ने, कल प्रेस कॉन्फ्रेंस होंदी है, ब्रीजा का जिक्र आता है तो फिर मोटरसाइकिल का भी जिक्र आता है, सीसीटीवी सांझियां कीतियां जांदियां ने ते अज वो ब्रीजा भी फड़ी जाती है ते अज वो प्लैटिना मोटरसाइकिल भी फड़िया जाता है पर अमृतपाल नहीं। आखिर कदों अमृतपाल पुलिस दे डिक्के आएगा? अज यही सारे चीज़ों पर घटनाक्रम से चर्चा करांगे ते साडे नाल मौजूद रहेंगे डॉक्टर खुशहाल सिंह सिख स्कॉलर, आओ उन्हों का स्वागत कर लेने। सत श्री अकाल डॉक्टर साहब। सत श्री अकाल डॉक्टर साहब, मैं पिछले चार दिनों तो आज क्योंकि पंजवा दिन है अमृतपाल का, एक चीज़ जिवें सीरीज़ नहीं चल रही होंगी कि प्रेस कॉन्फ्रेंस होंगी है पिछे की कुछ होया उस बारे बाबत ते नाल अगे भी कि हुण अपडेट यह है जी सीसीटीवी होर आए ने, ब्रीजा कार आ गई है ते प्लैटिना मोटरसाइकिल, अज प्लैटिना मोटरसाइकिल ते ब्रीजा वो सारा कुछ पता लग गया। बहुत सारे यहोजे सवाल आते हैं कि एड्डा वड्डा तंत्र है जिहड़ी सीसीटीवी फुटेज पड़ावां दे विच आ रही है कि वाकई पुलिस कोल भी यह चार चार दिन बाद सीसीटीवी पहुँचती है क्योंकि जिवें कित्थों भज्जिया रूट मैप तैयार होना, तुहानूं नहीं लगता कि पुलिस कोल तां इन्ना सारा कुछ जिहड़ा असला हले जिवें सीसीटीवी फुटेज वगैरह यह तां बहुत पहलां पहुँच जाणियां चाहीदियां सी? इस तरह जसविंदर सिंह जी जिहड़ा असीं सारा एपीसोड देख रहे हैं ਇਹ ਐਵੇਂ ਲੱਗਦਾ ਹੈ ਜਿਵੇਂ ਇਹਦਾ ਕਥਾ ਚਿੱਤਰ ਕਿਤੇ ਲਿਖਿਆ ਗਿਆ ਹੋਵੇ ਅਤੇ ਉਹਦੇ ਬਾਅਦ 'ਚ ਫਿਲਮਾਇਆ ਜਾ ਰਿਹਾ ਆ ਉਹਦੇ 'ਤੇ, ਜਿਵੇਂ ਅਸੀਂ ਆਪਣੇ ਸਕ੍ਰਿਪਟ ਲਿਖਦੇ ਹਾਂ ਬਾਅਦ 'ਚ ਕਰਦੇ, ਇਸ ਤਰ੍ਹਾਂ ਹੀ ਲੱਗਦਾ ਆ। ਕਿਉਂਕਿ ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਕੱਲ੍ਹ ਜਿਹੜੀ ਹੈਗੀ ਆ ਉਹ ਸਾਰੇ ਦੇਖਿਆ ਹੈਗਾ ਆ, ਤਾਂ ਹਾਈ ਕੋਰਟ ਸਾਹਿਬ ਦੇ ਜਿਹੜੇ ਮਾਨਯੋਗ ਜੱਜ ਸਾਹਿਬ ਨੇ ਕਮੈਂਟ ਕੀਤੇ ਹੈ ਉਹ ਬੜੇ ਧਿਆਨ ਮੰਗਦੇ ਆ, ਕਿਉਂਕਿ ਦੋਨੇ ਸਰਕਾਰਾਂ ਕੋਈ ਆਪਣੇ ਲੋਕਾਂ ਤੋਂ ਮਾਫ਼ੀ ਨਹੀਂ ਮੰਗ ਰਹੀਆਂ ਕਿ ਅਸੀਂ ਇੱਕ ਬੰਦੇ ਨੂੰ ਫੜਨ ਲਈ 80,000 ਬੰਦਾ ਲਾਇਆ ਸੀਗਾ ਅਤੇ ਜਿਹੜੀਆਂ ਹੈਗੀਆਂ ਦੋਨਾਂ ਸਰਕਾਰਾਂ ਦਾ ਜੁਆਇੰਟ ਜਿਹੜਾ ਸਿਸਟਮ ਸੀਗਾ ਉਹਦੇ ਵਿੱਚ ਆਪਰੇਸ਼ਨ ਕੀਤਾ ਗਿਆ ਅਤੇ ਬੰਦਾ ਫਿਰ ਭੱਜ ਗਿਆ ਜਿਹੜਾ ਫੜਨਾ ਸੀਗਾ, ਉਹ ਸਾਡੇ ਤੋਂ ਫੜਿਆ ਨਹੀਂ ਗਿਆ। ਇਹ ਮਤਲਬ ਇਹ ਲੋਕਾਂ ਦੇ ਗੱਲ ਲੋਕਾਂ ਦੀ ਕਿ ਜੱਜ ਸਾਹਿਬ ਨੂੰ ਹੀ ਯਕੀਨ ਨਹੀਂ ਆਇਆ ਕਿ ਤੁਹਾਡੀ ਸਟੋਰੀ ਜਿਹੜੀ ਬਣਾ ਰਹੇ ਹੋ ਇਹ ਸਟੋਰੀ ਅੱਜ ਦੇ ਦੌਰ 'ਚ ਕਿਵੇਂ ਚੱਲੇਗੀ, ਕਿਉਂਕਿ ਪੁਲਿਸ ਦਾ ਇੱਕ ਆਪਣਾ ਫੋਰਮੈਟ ਹੈ ਉਹ 50 ਸਾਲ ਪੁਰਾਣਾ ਫੋਰਮੈਟ ਹੈ, ਉਹਦੇ ਵਿੱਚ ਉਹ ਦੱਸਦੇ ਆ ਕਿ ਆਹ ਬੰਦੇ ਨੇ ਲਲਕਾਰਾ ਮਾਰਿਆ ਫਿਰ ਉਹਨੇ ਫਲਾਣਾ ਕੀਤਾ ਢਮਕਾਣਾ ਕੀਤਾ ਅਤੇ ਉਹ ਫੋਰਮੈਟ ਨਹੀਂ ਬਦਲ ਰਹੇ। ਸੋ ਇਹ ਪੰਜਾਬ ਜਿਹੜੀ ਕੱਲ੍ਹ ਇਹਨਾਂ ਨੇ ਸਟੋਰੀ ਦੱਸੀ ਆ ਜਾਂ ਦੱਸਣ ਦੀ ਰੋਜ਼ ਕੋਸ਼ਿਸ਼ ਕਰਦੇ ਆ ਪ੍ਰੈਸ ਕਾਨਫਰੰਸ ਰਹੀ, ਲੋਕਾਂ ਨੂੰ ਤਾਂ ਕੀ ਅਦਾਲਤ ਨੂੰ ਵੀ ਉਹਦੇ 'ਤੇ ਸ਼ੰਕੇ ਖੜ੍ਹੇ ਹੋਏ ਆ, ਲੋਕਾਂ ਦੇ ਤਾਂ ਖੈਰ ਪਹਿਲਾਂ ਹੀ ਬਹੁਤ ਸਾਰੇ ਸ਼ੰਕੇ ਹੈਗੇ ਆ ਕਿ ਪੰਜਾਬ ਪੁਲਿਸ ਦੀ ਜਿਹੜੀ ਭੂਮਿਕਾ ਆ ਇਹ ਆਪਣੇ ਸਰਕਾਰੀ
ਆਕਾ ਨੇ ਜਿਹੜੇ ਉਹਨਾਂ ਨੂੰ ਖੁਸ਼ ਕਰਨ ਲਈ ਆਪਣੇ ਹਾਕਮਾਂ ਨੂੰ ਖੁਸ਼ ਕਰਨ ਲਈ ਕਿਸੇ ਹੱਦ ਤੱਕ ਜਾ ਰਹੇ ਹੁੰਦੇ ਆ। ਅਸੀਂ ਦੇਖਿਆ ਥਾਣੇ ਦੇ ਵਿੱਚ ਬੰਦਿਆਂ ਨੂੰ ਸਾਨੂੰ ਕੁੱਟ ਰਹੇ ਹੁੰਦੇ ਸੀ, ਜਦੋਂ ਉੱਤੇ ਕਿਸੇ ਵੱਡੇ ਬੌਸ ਦਾ ਪੋਲੀਟੀਕਲ ਬੌਸ ਦਾ ਫੋਨ ਆ ਜਾਂਦਾ ਆ ਤੇ ਉਹਦੀ ਕੁਰਸੀ ਤੇ ਬਣਾ ਕੇ ਮਾਫੀਆਂ ਮੰਗਣ ਲੱਗ ਜਾਂਦੇ ਆ। ਇਹਨਾਂ ਦਾ ਤਾਂ ਇਹਨਾਂ ਨੇ ਤੇ ਐਕਟ ਕਰਨਾ ਹੁੰਦਾ ਆਪਣੀ ਸਰਕਾਰ ਦੇ ਜਿਹੜੇ ਸਿਆਸੀ ਹੁਕਮ ਹੈ ਉਹਨਾਂ ਦੀ ਪਾਲਣਾ ਕਰਨੀ ਹੁੰਦੀ ਆ। ਸਾਡੀਆਂ ਜਿਹੜੀਆਂ ਏਜੰਸੀਆਂ ਨੇ ਉਹ ਪ੍ਰੋਫੈਸ਼ਨਲ ਨਹੀਂ ਹੈ, ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੀਆਂ ਏਜੰਸੀਆਂ ਨੇ ਉਹ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੀਆਂ, ਉਹ ਆਪਣੇ ਸਿਆਸੀ ਬੌਸ ਨੂੰ ਦੀ ਜਿਹੜੀ ਇੰਟਰਫੇਅਰ ਉਹਨੂੰ ਰੋਕਣ ਦੇ ਸਮਰੱਥ ਨੇ। ਸਾਡੇ ਇਹਦੇ ਉਲਟ ਸਿਸਟਮ ਹੈਗਾ ਆ। ਸੋ ਜਿਸ ਤਰ੍ਹਾਂ ਦਾ ਐਪੀਸੋਡ ਸਾਰਾ ਅਸੀਂ ਦੇਖ ਰਹੇ ਹਾਂ, ਜਿਸ ਤਰੀਕੇ ਨਾਲ ਕੋਈ ਪ੍ਰੋਫੈਸ਼ਨਲ ਤਰੀਕੇ ਨਾਲ ਉਹਦੇ ਨਾਲ ਨਜਿੱਠਿਆ ਨਹੀਂ ਜਾ ਰਿਹਾ ਔਰ ਲੋਕਾਂ ਨੂੰ ਯਕੀਨ ਨਹੀਂ। ਪੰਜਾਬ ਦੇ ਵਿੱਚ ਜਿੰਨੇ ਕੁ ਅਸੀਂ ਬੰਦੇ ਰੋਜ਼ ਸਾਡੇ ਸਿਆਸੀ ਜਿਹੜੇ ਸਾਨੂੰ ਜਰਨਲਿਸਟ ਮਿਲਦੇ ਆ, ਖਬਰਾਂ ਹੁੰਦੀਆਂ, ਉਹ ਇਹ ਤੇ ਹੈ ਕਿ ਹਰੇਕ ਬੰਦਾ ਇਹ ਕਹਿੰਦਾ ਆ ਕਿ ਇਹਨਾਂ ਨੇ ਇਹਨਾਂ ਦੀ ਜਿਹੜੀ ਪਿਛਲੀ ਇਤਿਹਾਸ ਹੈ ਉਹਨੂੰ ਦੇਖਦੇ ਹੋਏ ਕਿ ਇਹਨਾਂ ਨੇ ਬੰਦਾ ਫੜਿਆ ਹੋਇਆ ਆ। ਇਹ ਸਾਰੀਆਂ ਹੁਣ ਡਰਾਮੇਬਾਜ਼ੀਆਂ ਕਰ ਰਹੇ ਆ। ਕੋਈ ਦੀ ਸਕੂਟਰ ਦਿਖਾਤਾ, ਕਦੀ ਫੁਟੇਜ ਦਿਖਾਤੀ, ਦੂਜੇ ਪਾਸੇ ਫੁਟੇਜ ਚਲੀ ਜਾਂਦੀ ਹੈ ਅਤੇ ਇਹਦੇ ਵਿੱਚ ਡਰਾਮੇ 'ਚ ਕੌਣ ਕੌਣ ਕੀ ਪਾਰਟ ਪਲੇਅ ਕਰ ਰਿਹਾ ਹੈਗਾ ਆ, ਇਹਦੇ ਬਾਰੇ ਸਾਡੇ ਸ਼ੰਕੇ ਬਹੁਤ ਵੱਡੇ ਹੈ। ਕਿਉਂਕਿ ਜਿਸ ਤਰ੍ਹਾਂ ਤਰੀਕੇ ਨਾਲ ਸਾਰਾ ਕੁਛ ਛੱਕੀ ਹੈ ਇਹਦੇ ਵਿੱਚ, ਇਹ ਨਹੀਂ ਹੈ ਕਿਉਂਕਿ ਪਹਿਲੇ ਦਿਨ ਜਿਹੜੇ ਪੁਲਿਸ ਅਧਿਕਾਰੀ ਜਿੰਨੇ ਕੌਨਫੀਡੈਂਸ ਨਾਲ ਕਹਿ ਰਹੇ ਆ ਕਿ ਫੜ ਲੈਣਾ ਜੀ ਇੱਥੇ ਹੀ ਹੈਗਾ ਆ, ਫਿਰ ਕਹਿੰਦੇ ਆ ਜੀ ਫੜ ਲਏ ਗਏ ਆ, ਕੱਲ੍ਹ ਪ੍ਰਧਾਨ ਜਿਹੜੇ ਸਾਡੇ ਚੀਫ ਮਿਨਿਸਟਰ ਹੈ ਉਹ ਵੀ ਕਹਿੰਦੇ ਸਾਰੇ ਬੰਦੇ ਫੜੇ ਗਏ ਆ, ਅਤੇ ਇਹ ਸਾਰਿਆਂ ਦੇ ਬਿਆਨ ਆ ਜਿਹੜੇ ਉਹ ਆਪਸ 'ਚ ਨਹੀਂ ਰਲਦੇ। ਕੋਈ ਇੱਕ ਪੁਲਿਸ ਅਫਸਰ ਜਿਹੜਾ ਅਫਸਰ ਉੱਥੋਂ ਅੰਮ੍ਰਿਤਸਰ ਤੋਂ ਕਰ ਰਿਹਾ ਉਹ ਕਹਿ ਰਿਹਾ ਜੀ ਇਹ ਸਾਰੇ ਜਿਹੜੇ ਫੜੇ ਗਏ ਆ ਗੈਰ ਲਾਇਸੈਂਸੀ ਹੈ, ਦੂਜਾ ਕਹਿੰਦਾ ਲਾਇਸੈਂਸੀ ਹੈ ਜੀ ਅਸੀਂ ਇਨਕੁਆਇਰੀ ਕਰ ਰਹੇ ਹਾਂ। ਇਹ ਇਹਨਾਂ ਦੇ ਵਿੱਚ ਆਪਸ 'ਚ ਕਿਤੇ ਜਿਹੜਾ ਆ ਨਾ ਉਹ ਇੱਕ ਤਰ੍ਹਾਂ ਦਾ ਨਹੀਂ ਹੈਗਾ, ਇਹਦੇ ਵਿੱਚ ਕਈ ਕਿਸਮ ਦੇ ਜਿਹੜੇ ਆ ਰਹੇ ਹੈਗੇ ਆ। ਦੂਜੀ ਗੱਲ ਹੈਗੀ ਕਿ ਸਭ ਤੋਂ ਵੱਡਾ ਜਿਹੜਾ ਸਾਡਾ ਇਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਬਿਲਕੁਲ ਨੋਰਮਲ ਮਾਹੌਲ ਹੈ। ਤੁਸੀਂ ਵੀ ਇੱਥੇ ਰਹਿ ਰਹੇ ਹੋ, ਮੈਂ ਵੀ ਇੱਥੇ ਰਹਿ ਰਿਹਾ, ਕੋਈ ਇੱਥੇ ਇਸ ਤਰ੍ਹਾਂ ਦਾ ਬਾਕੀ ਸਟੇਟਾਂ ਨਾਲੋਂ ਕੋਈ ਬਾਕੀ ਸਟੇਟਾਂ ਦੇ ਵਿੱਚ ਭੈ ਭੀਤ ਹੈਗੇ ਆ, ਕਈਆਂ ਸਟੇਟਾਂ ਦੇ ਵਿੱਚ ਪੰਜਾਬ ਦਾ ਭਾਈਚਾਰਾ ਬਹੁਤ ਮਜ਼ਬੂਤ ਹੈ। ਇੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਦੁਨੀਆ ਜਿਹੜੀ ਹੈ ਉਹ ਅੰਮ੍ਰਿਤਪਾਲ ਦੇ ਨਾਲ ਚੱਲ ਪਈ ਸੀ, ਇਸ ਤਰ੍ਹਾਂ ਦੀ ਕੋਈ ਹਾਲਾਤ ਨਹੀਂ ਪੰਜਾਬ 'ਚ। ਤੁਸੀਂ ਐਡੇ ਵੱਡੇ ਕੱਦ ਦੇ ਜਿਹੜੇ ਆ ਜਿਹੜੇ ਲੋਕ ਆ ਪਹਿਲੀ ਵਾਰੀ ਨਹੀਂ ਫੜੇ, ਇਸ ਤੋਂ ਪਹਿਲਾਂ ਸੋਹਣ ਸਿੰਘ, ਡਾਕਟਰ ਸੋਹਣ ਸਿੰਘ ਤੋਂ ਲੈ ਕੇ ਜਿਹੜਾ ਵਸਣ ਸਿੰਘ, ਹੋਰ ਮੁਜ਼ੱਫਰਵਾਲ, ਕਈ ਵੱਡੇ ਵੱਡੇ ਖਾਟੂ ਫੜੇ ਆ ਅਤੇ ਇੰਨੀ ਡਰਾਮੇਬਾਜ਼ੀ ਕਦੀ ਨਹੀਂ ਹੋਈ। ਆਹ ਬੱਚੇ ਜਿਹੜੇ ਤੁਸੀਂ ਫੜੇ ਆ, ਅਰੈਸਟ ਕੀਤੇ ਆ, ਇਹਨਾਂ ਨੇ ਜ਼ਿੰਦਗੀ 'ਚ ਪਹਿਲਾਂ ਇਹਨਾਂ ਦਾ ਕੋਈ ਬੈਕਗਰਾਊਂਡ ਨਹੀਂ ਹੈਗੀ, ਬਟ ਮੇਰੇ ਕ੍ਰਿਮੀਨਲ, ਕੋਈ ਇਹਨਾਂ ਦਾ ਰਿਕਾਰਡ ਨਹੀਂ, ਕੋਈ ਇੱਥੇ ਨਹੀਂ। ਠੀਕ ਹੈ ਉਹ ਜਿਹੜੀਆਂ ਗਲਤੀਆਂ ਕੀਤੀਆਂ ਕੰਮ ਕਰਨ ਦੇ ਅੰਦਾਜ਼ ਵਿੱਚ, ਉਹਨੇ ਕਾਹਲੀ ਕੀਤੀ, ਉਹ ਕੋਈ ਹੋਰ ਕੀਤੇ ਹੋਏਗੀ, ਪਰੰਤੂ ਇਸ ਤਰ੍ਹਾਂ ਦਾ ਐਕਸ਼ਨ ਜਿਹੜਾ ਆ ਅੰਮ੍ਰਿਤਪਾਲ ਦਾ ਕੋਈ ਵੀ ਨਹੀਂ ਸੀਗਾ ਵੀ ਉਹਦੀ ਫਲਾਣੀ ਸਟੇਟਮੈਂਟ ਤੋਂ ਪ੍ਰਭਾਵਿਤ ਹੋ ਕੇ ਪੰਜਾਬ ਦੇ ਵਿੱਚ ਕੋਈ ਦੰਗੇ ਫਸਾਦ ਹੋ ਗਏ ਹੈ, ਕਿਤੇ ਮਾਰ ਕੱਟ ਹੋ ਗਈ ਹੈ, ਕੋਈ ਇਵੇਂ ਦਾ ਤਾਂ ਕੇਸ ਨਹੀਂ ਆਇਆ। ਤੁਸੀਂ ਇੱਕ ਡਰਾਮੇਬਾਜ਼ੀ ਕਰਕੇ ਸਾਰੇ ਪੰਜਾਬ ਨੂੰ ਜਿਹੜਾ ਆ ਇਸ ਤਰ੍ਹਾਂ ਕਰਕੇ ਖੁਸ਼ਹਾਲ ਸਿੰਘ ਜੀ ਉੱਥੇ ਇਹ ਤਾਂ ਨਹੀਂ ਕਿਤੇ। ਤੁਸੀਂ ਦੇਖੋ ਵੀ ਮੈਂ ਜਦੋਂ ਬਾਈਟ ਸੁਣ ਰਿਹਾ ਸੀ ਉਹਨਾਂ ਦੇ ਚਾਚਾ ਜੀ ਅੰਮ੍ਰਿਤਪਾਲ ਦੇ ਚਾਚਾ ਜੀ ਦੀ ਬਾਈਟ ਸੁਣ ਰਿਹਾ ਸੀ ਤਾਂ ਉਹ ਭਾਈ ਸਾਹਿਬ ਕਹਿ ਕੇ ਉਹਨੂੰ ਸੰਬੋਧਿਤ ਕਰਦੇ ਨੇ ਅੰਮ੍ਰਿਤਪਾਲ ਨੂੰ। ਉਹਨਾਂ ਦੀ ਮਾਤਾ ਜੀ ਦੀ ਮੈਂ ਬਾਈਟ ਸੁਣੀ, ਉਹ ਵੀ ਭਾਈ ਸਾਹਿਬ ਕਹਿ ਕੇ ਸੰਬੋਧਿਤ ਕਰ ਰਹੇ ਅੰਮ੍ਰਿਤਪਾਲ ਨੂੰ। ਤਾਂ ਬਾਕੀ ਵੀ ਈਵਨ ਕਿ ਨੰਗਲ ਅੰਬੀਆਂ ਦੇ ਉੱਥੇ ਇੱਕ ਲੰਬੜਦਾਰ ਦੀ ਬਾਈਟ ਸੁਣੀ ਜਦੋਂ ਵੀ ਕਿਹਾ ਗਿਆ ਵੀ ਗੁਰਦੁਆਰਾ ਸਾਹਿਬ ਆਇਆ ਅਤੇ ਉੱਥੇ ਅੰਮ੍ਰਿਤਪਾਲ ਨੇ ਬੰਦੂਕ ਦੀ ਨੋਕ 'ਤੇ, ਹਾਲਾਂਕਿ ਪੁਲਿਸ ਦਾ ਇਹ ਦਾਅਵਾ ਹੈ ਕਿ ਬੰਦੂਕ ਦੀ ਨੋਕ 'ਤੇ ਹੋਸਟੇਜ ਬਣਾਏ ਹੈ ਗ੍ਰੰਥੀ ਸਾਹਿਬ ਦੇ ਪਰਿਵਾਰ ਨੂੰ, ਅਤੇ ਫਿਰ ਕੱਪੜੇ ਬਦਲ ਕੇ, ਹੁਲੀਆ ਬਦਲ ਕੇ ਉੱਥੋਂ ਉਹਨਾਂ ਦੇ ਮੁੰਡੇ ਦੇ ਕੱਪੜੇ ਪਾਏ ਨੇ ਅਤੇ ਉਹ ਚਲਾ ਗਿਆ। ਖੈਰ ਉਹ ਵੀ ਭਾਈ ਸਾਹਿਬ ਕਹਿ ਕੇ ਸੰਬੋਧਿਤ ਕਰ ਰਿਹਾ ਸੀ। ਤਾਂ ਕਿਤੇ ਇਹ ਤਾਂ ਨਹੀਂ ਵੀ ਇਹੋ ਜਿਹੀ ਚੀਜ਼ਾਂ ਕਰਕੇ ਕਿ ਜਿਹਨਾਂ ਦੇ ਲੋਕਾਂ ਦੇ ਵਿੱਚ ਐਜ਼ ਏ ਭਾਈ ਸਾਹਿਬ ਹੈ ਅੰਮ੍ਰਿਤਪਾਲ, ਉਹ ਪਹਿਲਾਂ ਚੀਜ਼ਾਂ ਖਤਮ ਕਰੀਏ ਵੀ ਲੋਕ ਘੱਟ ਤੋਂ ਘੱਟ ਉਹਨੂੰ ਅੰਮ੍ਰਿਤਪਾਲ ਸੱਦਣ। ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਨਹੀਂ। ਆਪ ਜਿਹੜਾ ਕੱਦ ਹੈ ਉਹਦਾ ਵਧਾਇਆ ਉਹਨੂੰ, ਇਹ ਤਾਂ ਹੈ ਨਹੀਂ ਵੀ ਉਹ ਕਿਤੇ 3 ਮਹੀਨੇ ਪੁਰਾਣਾ ਉਹਦਾ ਜਿਹੜਾ ਪਿਛੋਕੜ ਹੈਗਾ ਆ ਪੰਜਾਬ ਦੇ ਵਿੱਚ ਉਹ ਇਸ ਸਰੂਪ 'ਚ ਨਹੀਂ ਹੈਗਾ। ਉਹਦੇ ਘਰ ਦੇ ਬਿਲਕੁਲ ਦੇਸੀ ਬੰਦੇ ਆ। ਤੁਸੀਂ ਦੇਖੋ ਜੇ ਉਹ ਚਲਾਕ ਇੰਨਾ ਦੂਜਾ ਹੁੰਦਾ ਤੇ ਉਹ ਘੱਟੋ ਘੱਟ ਗੋਲਕ 'ਚ ਪੈਸੇ ਪਾਉਣ ਦਾ, ਪੁਲਿਸ ਨੂੰ ਸਰੈਂਡਰ ਕਰ ਪੈਸੇ ਦੇਣ ਦੀ ਕੀ ਲੋੜ ਸੀ? ਜਿਹੜਾ ਉਹਦੇ ਕੋਲ 1.5-1.5 ਲੱਖ ਰੁਪਇਆ ਸੀਗਾ ਉਹ ਗੋਲਕ, ਉਹ ਗੁਰਦੁਆਰੇ ਦੇ ਗੋਲਕ ਵਿੱਚ ਹੀ ਪਾਉਣ ਦਾ। ਜੇ ਉਹਨੂੰ ਇੰਨਾ ਪਤਾ ਹੁੰਦਾ ਕਿ ਇੰਨਾ ਸਿਆਣਾ ਹੁੰਦਾ ਤਾਂ ਉਹ ਪੋਲੀਟੀਕਲੀ ਅਵੇਅਰ ਹੁੰਦਾ ਤਾਂ ਉਹ ਕੋਰਟ ਦੇ ਅੱਗੇ ਸਰੈਂਡਰ ਕਰਦਾ। ਪੁਲਿਸ ਦੀ ਕੀ, ਪੁਲਿਸ ਦੇ ਅੱਗੇ ਜਿੰਨੇ ਬੰਦੇ ਸਰੈਂਡਰ ਕਰਦੇ ਲਾਸਟ ਤੋਂ ਗ੍ਰਿਫਤਾਰੀ ਦਿਖਾਉਂਦੇ ਆ? ਉਹ ਕਦੀ ਇਸ ਤਰ੍ਹਾਂ ਮੰਨਦੇ ਆ ਵੀ ਸਾਡੇ ਕੋਲ ਬੰਦੇ ਨੇ ਸਰੈਂਡਰ ਕੀਤਾ ਆ? ਤੁਹਾਨੂੰ ਨਹੀਂ ਲੱਗਦਾ ਕਿ ਅੰਮ੍ਰਿਤਪਾਲ ਅਗਰ ਸਰੈਂਡਰ ਕਰ ਦਿੰਦਾ, ਯਾਨੀ ਕਿ ਜਿਹੜੀ ਵੀਡੀਓ ਆਪਾਂ ਦੇਖੀ ਹੈ, ਵੀਡੀਓ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਉਸ ਗੱਡੀ 'ਚ ਬੈਠਾ ਹੈ ਅਤੇ ਉਹ ਇਹ ਦੱਸਦਾ ਵੀ ਚਾਰੋਂ ਪਾਸੇ ਘੇਰਾ ਪੈ ਗਿਆ ਸ਼ਾਹਕੋਟ ਦੇ ਨੇੜੇ, ਵੀ ਉੱਥੇ ਪਹੁੰਚੋ, ਸੰਗਤ ਨੂੰ ਅਪੀਲ ਕਰਦੇ ਨੇ, ਅਤੇ ਵੀ ਅਗਰ
उस तरीके वीडियो बना लीती जाती, हालांकि उन्होंने चाचे ने बनाई है वीडियो भी मैं सरेंडर कर जा रहा, जे वीडियो बना के कहिंदा जी देखो पुलिस का घेरा पै गया तो मैं अपने आप को पुलिस के हवाले कर रहा, उदों तां नैट बंद नहीं सी, वो वीडियो उस तरीके भी चल सकती सी, तुहानूं लगदा स्थिति होर हुंदी अज जिस तरीके अमृतपाल पांच दिन हो गए? बिल्कुल, ये जो हो सकता सी चंगे तरीके जिठा जा सकता सी, उहदे विच जिहड़ा आ उहने उहदा काम करन दा तरीका तौर तरीका आ, उहदे नाल कोई भी साडे तों सहमत नहीं हो सकता, उहदा एक अपना तरीका आ, पर हरेक छोटे क्राइम दी जिहड़ी सज़ा आ, किसे नूं जेब कट्टण दी सज़ा फांसी थोड़ा हो सकदी आ, जे किसे ने किसे 50-100 रुपये चोरी कीते आ उहनूं तुसीं फांसी थोड़ा चढ़ा सकदे हो। मैनूं ये नहीं समझ आ रहा भी ये NSA लेवल वाला किहड़ा इहदे च किहड़ा क्राइम सीगा, ਜਿਹੜੇ ਏਡੇ ਏਡੇ ਬੰਦੇ ਤੁਸੀਂ ਫੜੇ ਹੈਗੇ ਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀਗੀ। ਪੰਜਾਬ ਵਿੱਚ ਠੀਕ ਆ, ਉਹਨੇ ਦੋ ਤਿੰਨ ਜਿਹੜਾ ਅਜਨਾਲਾ ਘਟਨਾ ਹੋਈ ਹੈ ਉਹਦੇ ਤੇ 307 ਦਾ ਪਰਚਾ ਦਰਜ ਕਰਕੇ ਉਹਦੇ ਤੇ ਕਾਰਵਾਈ ਹੋ ਸਕਦੀ ਸੀ, ਸਾਰੀਆਂ ਧਰਾਵਾਂ ਲਾਈਆਂ ਜਾ ਸਕਦੀਆਂ ਸੀਗੀਆਂ। ਇਹ ਕੋਈ ਐਵੇਂ ਦਾ ਐਕਸ਼ਨ ਨਹੀਂ ਸੀਗਾ ਤੇ ਨਾ ਹੀ ਕੋਈ ਹੜ ਲੋਕਾਂ ਦਾ, ਹੁਣ ਵੀ ਦੇਖੋ ਗ੍ਰਿਫਤਾਰ ਜਿਹੜੇ ਇਸ ਤੋਂ ਬਾਅਦ ਕਿੰਨੇ ਕੁ ਲੋਕ ਆਏ ਆ ਪੰਜਾਬ ਦੇ, ਪੰਜਾਬ ਦੇ ਬਹੁਤੇ ਲੋਕ ਅੰਮ੍ਰਿਤਪਾਲ ਦੇ ਉਸ ਨਾਲ ਨਹੀਂ ਸੀ ਸਹਿਮਤ, ਸਿਰਫ ਉਹ ਲੋਕ ਜਿਨ੍ਹਾਂ ਦੇ ਬੱਚੇ ਨਸ਼ਿਆਂ 'ਚ ਕਰ ਰਹੇ ਨੇ ਜਾਂ ਅੰਮ੍ਰਿਤ ਛਕ ਵਾਲੀ ਗੱਲ ਹੈਗੀ ਆ, ਕੁਝ ਗੱਲ ਕਰਕੇ ਉਹਦੀ ਗੱਲ ਨੂੰ ਪੰਜਾਬ ਦੇ ਵਿੱਚ ਪ੍ਰਵਾਨ ਕੀਤਾ ਜਾ ਸਕਦਾ ਜੀ, ਕਿਉਂਕਿ ਪੰਜਾਬ ਵੱਡੇ ਪੱਧਰ 'ਤੇ ਜਿਹੜਾ ਨਸ਼ਿਆਂ ਦਾ ਪੀੜਤ ਹੈਗਾ, ਨਸ਼ਿਆਂ ਤੋਂ ਪੀੜਤ ਹੈ, ਇਸ ਕਰਕੇ ਉਹਨਾਂ ਦੀ ਗੱਲ ਇੰਨੀ ਵਾਰੀ ਚੱਲ ਰਹੀ ਸੀਗੀ। ਪਰੰਤੂ ਆਹ ਜਿਹੜਾ ਸਾਰਾ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਨੂੰ ਜਲੀਲ ਕਰਨਾ, ਇਹ ਜਿਹੜਾ ਮੈਨੂੰ ਲੱਗਿਆ ਇਹ ਤਾਂ ਸਮਝ 'ਚ ਨਹੀਂ ਆਈ ਕਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਵਿੱਚ ਹਾਲਾਤ ਨੋਰਮਲ ਨੇ, ਤੁਸੀਂ ਪੰਜਾਬ ਦੇ ਲੋਕਾਂ ਦੀ ਇਸ ਹੱਦ ਤੱਕ ਜਲਾਲਤ ਕਰਨੀ ਹੈਗੀ ਆ, ਬਾਹਰ ਜਿਹੜਾ ਜਿਹੜਾ ਇਹਦਾ ਪੇਂਟ ਕੀਤਾ ਜਾ ਰਿਹਾ ਜਿਵੇਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਕਤਲੋਗਾਰਤ ਹੋ ਰਹੀ ਹੈ, ਬਹੁਤ ਕੁਛ ਇਸ ਤਰ੍ਹਾਂ ਦਾ ਦਿਖਾਇਆ ਜਾ ਰਿਹਾ, ਪਹਿਲਾਂ ਹੀ ਸ਼ੁਰੂ ਇਹਦੀ ਤਿਆਰੀ ਕਰ ਦਿੱਤੀ ਗਈ ਸੀ, ਕੋਈ ਮੀਡੀਆ ਜਿਹੜਾ ਮੀਡੀਆ ਦੇ ਲੋਕ ਨੇ ਉਹ ਇਹਦੇ ਵਿੱਚ ਪਾਰਟਨਰ ਬਣੇ ਹੋਏ ਆ ਸਰਕਾਰ ਦੇ ਇਸ ਸਾਰੇ ਹਕੂਮਤ ਦੇ ਸੰਦ ਵਜੋਂ, ਉਹ ਸਿਰਫ ਤੇ ਸਿਰਫ ਪੁਲਿਸ ਦਾ ਵਰਜਨ ਜਿਹੜਾ ਲੋਕਾਂ ਸਾਹਮਣੇ ਲੈ ਕੇ ਜਾ ਰਹੇ ਆ, ਜੋ ਆਪਣੀ ਕੋਈ ਇਨਵੈਸਟੀਗੇਸ਼ਨ ਜਰਨਲਿਜ਼ਮ ਹੈ ਨਹੀਂ ਗਾ, ਜੋ ਪੁਲਿਸ ਕਹਿ ਰਹੀ ਹੈ ਉਹ ਜਿਹੜਾ ਤੁਸੀਂ ਦੱਸ ਰਹੇ ਹੋ, ਤੁਸੀਂ ਆਪਣੀ ਇਨਵੈਸਟੀਗੇਸ਼ਨ ਲੋਕਾਂ ਤੋਂ ਜਾ ਕੇ ਪੁੱਛੋ ਕੀ ਹੋਇਆ ਹੈਗਾ। ਸੋ ਇਹ ਜਿਹੜੇ ਆ ਉਹਨਾਂ ਦਾ ਜਿੰਨਾ ਕ੍ਰਾਈਮ ਸੀਗਾ ਉਹਦੇ ਤੋਂ ਕੋਈ ਬੰਦਾ ਨਹੀਂ ਕਹਿੰਦਾ ਵੀ ਉਹਦੇ ਉਹਨਾਂ ਨੂੰ ਸਜ਼ਾ ਨਾ ਦਿਓ, ਪੇਸ਼ ਕਰੋ, ਉਹਨਾਂ ਨੂੰ ਮੌਕਾ ਦੇ ਦੇ। ਤੁਸੀਂ ਪਰਚਾ ਦਰਜ ਕਰਨ ਤੋਂ ਬਾਅਦ ਕਿੰਨੀ ਵਾਰੀ ਮੌਕਾ ਦਿੱਤਾ ਆ, ਕਿੰਨੇ ਨੋਟਸ ਭੇਜੇ ਆ, ਆਮ ਹਾਲਾਤਾਂ ਵਿੱਚ 3-3 ਨੋਟਸ ਜਾਂਦੇ ਆ ਲੋਕਾਂ ਨੂੰ ਸਰੈਂਡਰ ਕਰਨ ਵਾਸਤੇ, ਇੱਥੇ ਕਿਹੜਾ ਨੋਟਿਸ ਦਿੱਤਾ ਹੈ ਜੀ? ਇਹਨਾਂ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਸਿਰਫ ਤੇ ਸਿਰਫ ਡਰਾਮਾ ਵੱਡਾ ਕਰਕੇ ਇਹ ਜਿਹੜੇ ਬੱਚੇ ਪਹਿਲੀ ਵਾਰੀ ਇੱਥੋਂ ਸਾਡੇ ਹੁਣ ਪੰਜਾਬ ਦਾ 150 ਬੱਚਾ ਡਿਟੇਨ ਕਰਕੇ ਤੁਸੀਂ ਉਹਦੇ ਵਿੱਚੋਂ ਮੰਨ ਲਓ ਜੇ ਅੰਮ੍ਰਿਤਪਾਲ ਦੀ ਵਿਚਾਰਧਾਰਾ ਤੁਹਾਡੇ ਮੁਤਾਬਕ ਖਤਰਨਾਕ ਸੀਗੀ ਤਾਂ ਉਹ 10-20 ਬੰਦੇ ਉਹਦੇ 'ਚ ਸ਼ਾਮਿਲ ਹੋ ਸਕਦੇ ਆ। ਪਹਿਲੀ ਗੱਲ ਉਹਨੇ ਗੈਰ ਕਾਨੂੰਨੀ ਕੋਈ ਕੰਮ ਨਹੀਂ, ਜਿਸ ਤਰ੍ਹਾਂ ਉਹਨੂੰ ਪੇਂਟ ਕੀਤਾ ਜਾ ਰਿਹਾ, ਦਿਖਾਇਆ ਜਾ ਰਿਹਾ ਕਿ ਉਹਨੇ ਫਲਾਣੀ ਫੌਜ ਬਣਾ ਲਈ, ਤੁਸੀਂ ਉਸ ਫੌਜ 'ਤੇ ਕਿੱਥੇ ਪਾਬੰਦੀ ਲਾਈ ਹੈ? ਪੰਜਾਬ ਦੇ ਵਿੱਚ ਸ਼ਿਵ ਸੈਨਾ ਵੀ ਹੈ, ਪੰਜਾਬ ਦੇ ਵਿੱਚ ਹੋਰ ਵੀ ਅਕਾਲ ਪੁਰਖੀ ਫੌਜ ਹੈ, ਨਿਹੰਗ ਸਿੰਘਾਂ ਦੇ ਸਾਰੇ ਜਥੇ ਫੌਜ ਰੱਖਦੇ ਆ, ਉਹਨੇ ਆਪਣੀ ਸੁਰੱਖਿਆ ਨੂੰ ਕਵਰ ਕਰਨ ਵਾਸਤੇ ਜੇ ਕੋਈ ਲੋਗੋ ਲਾਤ ਆਇਆ ਉਹਦੇ ਆਪਣਾ ਪਰਪਜ਼ ਹੋ ਸਕਦਾ ਕਿ ਬਾਹਰੋਂ ਕੋਈ ਬੰਦਾ ਭੇਸ ਵਟਾ ਕੇ ਉਹਨੂੰ ਉਹਦੀ ਸਿਕਿਉਰਿਟੀ ਦੇ ਵਿੱਚ ਨਾ ਵੜ ਜਾਵੇ। ਕੇਂਦਰ ਸਰਕਾਰ ਜਿਹੜੀ ਇੱਥੋਂ ਦੀਆਂ ਏਜੰਸੀਆਂ ਵੀ ਦੱਸ ਰਹੀਆਂ ਕਿ ਉਹਦੀ ਸਿਕਿਉਰਿਟੀ ਨੂੰ ਖਤਰਾ ਆ, ਅਤੇ ਜੇ ਉਹਨੇ ਆਪਣੀ ਸਿਕਿਉਰਿਟੀ ਵਾਸਤੇ ਬੰਦੇ ਰੱਖੇ ਹੋਏ ਆ, ਪ੍ਰਾਈਵੇਟ ਸਿਕਿਉਰਿਟੀ ਰੱਖੀ ਹੋਈ ਹੈ, ਤੁਸੀਂ ਉਹਨੂੰ ਦੇਸ਼ ਖਿਲਾਫ ਇੱਕ ਸੈਨਾ ਦਾ ਰੂਪ ਦੇ ਰਹੇ ਹੋ, ਔਰ ਮੀਡੀਆ ਦੇ ਵਿੱਚ ਇਸ ਪੱਧਰ ਦਾ ਭਾਈਵਾਲ ਬਣਿਆ ਹੋਇਆ ਆ, ਕੀ ਮਤਲਬ ਇਹਦੇ ਇਹ ਕੀ ਸਰਕਾਰ ਨੇ ਕਿੱਥੇ ਨੋਟਿਸ ਕੱਢਿਆ ਹੈਗਾ ਆ ਕਿ ਕਿਹੜੀ ਥਾਂ 'ਤੇ ਉਹਨੂੰ ਦੱਸਿਆ ਗਿਆ ਗੈਰ ਕਾਨੂੰਨੀ ਕੰਮ ਕੀਤਾ ਜਾ ਰਿਹਾ, ਔਰ ਸਾਨੂੰ ਕਾਰਵਾਈਆਂ ਦੱਸੇ ਕਿ ਉਹਨੇ ਦੀ ਆਰਮੀ ਆਹ ਗੈਰ ਕਾਨੂੰਨੀ ਕਾਰਵਾਈਆਂ ਕੀਤੀਆਂ ਨੇ? ਇਹ ਸਾਰਾ ਜਿਹੜਾ ਆ ਪੰਜਾਬੀਆਂ ਨੂੰ ਅੰਮ੍ਰਿਤਪਾਲ ਦੇ ਬਹਾਨੇ ਸਾਰੇ ਪੰਜਾਬੀਆਂ ਨੂੰ ਨਿਸ਼ਾਨੇ 'ਤੇ ਲੈ ਕੇ, ਸਿੱਖਾਂ ਨੂੰ ਨਿਸ਼ਾਨੇ 'ਤੇ ਲੈ ਕੇ, ਜਿਹੜੀ ਸਿੱਖਾਂ ਦੀ ਪੰਜਾਬੀਆਂ ਦੀ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਭਲ ਬਣੀ ਸੀ ਸਾਰੀ ਦੁਨੀਆ ਦੇ ਉੱਤੇ, ਉਹਨੂੰ ਡੈਮੇਜ ਕਰਨ ਵਾਸਤੇ ਔਰ 24 ਦੀ ਇਲੈਕਸ਼ਨ ਜਿੱਤਣ ਵਾਸਤੇ ਏਡੀ ਅੱਗ ਦੀ ਖੇਡ ਖੇਡੋਗੇ ਪੰਜਾਬ ਦੇ ਨਾਲ? ਪਰ ਗੁਜਾਲ ਸਿੰਘ ਜੀ ਤੁਹਾਡੀ ਗੱਲ ਬਿਲਕੁਲ ਵਾਜਬ ਹੈ, ਪਰ ਇੱਕ ਗੱਲ ਤਾਂ ਮੈਨੂੰ ਇਹ ਜ਼ਰੂਰ ਕਲੀਅਰ ਕਰੋ, ਤੁਸੀਂ ਕਿਹਾ ਵੀ 2024 ਦੀ ਇਲੈਕਸ਼ਨ ਜਿੱਤਣੀ ਹੈ, ਹੁਣ 2024 ਦੀ ਇਲੈਕਸ਼ਨ ਤਾਂ ਭਾਜਪਾ ਨੇ ਜਿੱਤਣੀ ਹੈ, ਹੁਣ ਭਾਜਪਾ ਦੇ ਆਮ ਆਦਮੀ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ ਹਾਲੇ, ਇਹ ਤਾਂ ਹੈ ਨਹੀਂ ਵੀ ਇਹਨਾਂ ਦਾ ਗੱਠਬੰਧਨ ਹੈ, ਤੁਸੀਂ ਕਿਵੇਂ, ਕਿਉਂਕਿ ਤੁਸੀਂ ਜੇ ਕਿਸਾਨੀ ਅੰਦੋਲਨ ਨਾਲ ਇਹਨੂੰ ਜੋੜ ਕੇ ਦੇਖ ਰਹੇ ਹੋ ਵੀ ਚਲੋ ਕਿਸਾਨੀ ਅੰਦੋਲਨ ਦੇ ਵਿੱਚ ਜੋ ਕਿਉਂਕਿ ਸੈਂਟਰ ਸਰਕਾਰ ਨੂੰ ਪੰਜਾਬ ਤੋਂ ਹੀ ਸ਼ੁਰੂ ਹੋਇਆ ਅਤੇ ਸੈਂਟਰ ਸਰਕਾਰ ਨੂੰ ਝੁਕਣਾ ਪਿਆ, ਬਿਲਕੁਲ ਗੱਲ ਵਾਜਬ ਹੈ ਉੱਥੋਂ ਤੱਕ, ਪਰ ਇੱਥੇ ਸਿਚੁਏਸ਼ਨ ਹੋਰ ਹੈ, ਜੇ ਭਾਜਪਾ ਦੀ ਸਰਕਾਰ ਹੁੰਦੀ ਸੂਬੇ ਦੇ ਅੰਦਰ ਫਿਰ ਸਮਝ ਆਉਂਦਾ ਸੀ, ਪਰ 2024 ਦੇ ਵਿੱਚ ਜਿਹੜੇ ਅੱਜ ਚੀਜ਼ਾਂ ਹੋ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਇਸ ਦਾ ਵਾਧਾ ਭਾਜਪਾ ਨੂੰ ਹੋਏਗਾ ਕਿ ਆਮ ਆਦਮੀ ਪਾਰਟੀ ਨੂੰ ਹੋਏਗਾ? ਜੇ ਭਾਜਪਾ ਨੂੰ ਹੁੰਦਾ
ਤਾਂ ਫਿਰ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੈ, ਫਿਰ ਆਮ ਆਦਮੀ ਪਾਰਟੀ ਕਿਉਂ ਇਹਨਾਂ ਕੁਝ ਕਰਦੀ? ਪਰ ਇਹ ਜ਼ਰੂਰ ਹੈ ਅੱਜ ਵੀ ਭਾਜਪਾ ਨੇ ਇਸ ਕਾਰਵਾਈ ਦੀ ਪੂਰੀ ਸਪੋਰਟ ਕੀਤੀ ਹੈ ਸੰਸਦ 'ਚ, ਉਹ ਕਹਿੰਦੇ ਅਸੀਂ ਨਾਲ ਖੜੇ ਹਾਂ ਸੂਬਾ ਸਰਕਾਰ ਦੇ, ਅਤੇ ਸੂਬਾ ਸਰਕਾਰ ਵੀ ਇਹ ਕਹਿੰਦੀ ਹੈ ਵੀ ਸੈਂਟਰ ਸਰਕਾਰ ਦੇ ਉਹਨਾਂ ਨੇ ਨਾਲ ਰਲ ਕੇ ਹੀ ਐਡਾ ਵੱਡਾ ਅਸੀਂ ਓਪਰੇਸ਼ਨ ਉਹਨੂੰ ਅੰਜਾਮ ਦਿੱਤਾ। ਸੁਰਿੰਦਰ ਜੀ, ਇਹ ਏਜੰਡਾ ਕੇਂਦਰ ਸਰਕਾਰ ਦਾ ਆ, ਇਹਨੂੰ ਪੂਰਤੀ ਕੀਤੀ ਹੈਗੀ ਪੰਜਾਬ ਸਰਕਾਰ ਨੇ, ਭਗਵੰਤ ਸਰਕਾਰ ਨੇ ਕੀਤੀ ਹੈ, ਉਹਦਾ ਜਿਹੜਾ ਬਣ ਕੇ ਇੱਕ ਟੂਲ ਬਣ ਕੇ। ਤੁਸੀਂ ਦੇਖੋ ਕਿ ਇਹਨਾਂ ਦਾ ਫਾਇਦਾ ਕੀ, ਉਹਨਾਂ ਦੀ ਇੱਕ ਘੱਟ ਗਿਣਤੀ ਪ੍ਰਤੀ ਆਪਣੀ ਪਹਿਲਾਂ ਨੀਤੀ ਹੈਗੀ ਹੈ, ਉਹਨਾਂ ਨੇ ਸਾਰੇ ਹਿੰਦੁਸਤਾਨ 'ਚ ਵੋਟਾਂ ਲੈਣੀਆਂ, ਤੁਹਾਨੂੰ ਇੱਕ ਤੁਹਾਡਾ ਇੱਕ ਭੂਤ ਖੜਾ ਕਰਕੇ ਤੁਹਾਡਾ ਇੱਕ ਡੈਟ ਖੜਾ ਰਹੇ ਪਾਸੇ ਵਿੱਚ। ਨਹੀਂ, ਖੁਸ਼ਹਾਲ ਸਿੰਘ ਜੀ ਬਿਲਕੁਲ ਸਹੀ ਹੈ, ਇਹ ਕੇਂਦਰ ਸਰਕਾਰ ਦਾ ਪੱਖ ਮੈਂ ਸਮਝ ਸਕਦਾ ਵੀ ਉਹਨਾਂ ਨੇ, ਆਮ ਆਦਮੀ ਪਾਰਟੀ ਦਾ ਪੱਖ ਕੀ ਹੋ ਸਕਦਾ, ਸੂਬਾ ਸਰਕਾਰ ਨੂੰ ਕੀ ਫਾਇਦਾ? ਆਮ ਆਦਮੀ ਪਾਰਟੀ ਦਾ ਹੁਣ ਇਹ ਪੱਖ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਭਾਈਚਾਰਾ ਆ, ਜਿਹੜਾ ਉਹ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਇਹ ਲੱਗੇ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਇਹ ਇਸ ਵਕਤ ਹਿੰਦੂਆਂ ਦੀ ਰਖਵਾਲੀ ਕਰਨ ਵਾਸਤੇ, ਪੰਜਾਬ ਨੇ ਮਰ ਜਾਣਾ ਸੀ, ਸੜ ਜਾਣਾ ਸੀ, ਅਸੀਂ ਬਚਾਇਆ ਪੰਜਾਬ। ਖੁਸ਼ਹਾਲ ਸਿੰਘ ਜੀ 92 ਸੀਟਾਂ ਤਾਂ ਆਲਰੇਡੀ ਦੇ ਚੁੱਕੇ ਨੇ ਪੰਜਾਬੀਆਂ ਨੇ, ਹਿੰਦੂਆਂ ਨੇ ਵੀ 92 ਸੀਟਾਂ, ਹਿੰਦੂਆਂ ਨੇ ਵੀ ਉਵੇਂ ਦੱਬ ਕੇ ਵੋਟ ਪਾਇਆ, ਦੇ ਚੁੱਕੇ ਆ। ਲੇਕਿਨ ਹੋਇਆ ਕੀ ਹੈ, ਤੁਸੀਂ ਸੰਗਰੂਰ ਦੇ ਇਲੈਕਸ਼ਨ ਤੇ ਜਾ ਕੇ ਦੇਖੋ, ਏਡੀ ਪਹਿਲੀ ਵਾਰੀ ਸਰਕਾਰ ਹੈ ਜਿਹੜੀ ਕੋਈ ਸੱਤਾਧਾਰੀ ਸਰਕਾਰ ਲੋਕ ਸਭਾ ਦੀ ਸੀਟ ਹਾਰੀ ਹੈ, ਆਪਣੇ ਸੀਐਮ ਆਪਣੇ ਹਲਕੇ ਤੋਂ ਆ ਰਿਹਾ ਹੋਵੇ, ਏਡੀ ਛੇਤੀ ਲੋਕਾਂ ਦਾ ਜਿਹੜਾ ਆ, ਲੋਕਾਂ ਨੇ ਦੋ ਪਾਰਟੀਆਂ ਨੂੰ, ਪ੍ਰਵਾਇਤੀ ਪਾਰਟੀਆਂ ਨੂੰ ਰਿਜੈਕਟ ਕਰਕੇ ਤੀਜੇ ਪਾਰਟੀ ਨੂੰ ਮੌਕਾ ਦਿੱਤਾ। ਤੀਜੀ ਪਾਰਟੀ ਜਦੋਂ ਉਹਨਾਂ ਦੀਆਂ ਉਮੀਦਾਂ ਤੇ ਪੂਰੀ ਨਹੀਂ ਉਤਰਦੀ, ਉਹਨੂੰ ਵੀ ਆਪਣਾ ਰਸਤਾ ਦਿਖਾਤਾ। ਆ ਦੋ ਦਿਨਾਂ ਦੇ ਵਿੱਚ, ਤਿੰਨ ਦਿਨਾਂ ਦੇ ਵਿੱਚ ਤੁਸੀਂ ਜਾ ਕੇ ਫੀਲਡ 'ਚ ਦੇਖੋ, ਪੰਜਾਬ 'ਚ ਜਿਸ ਪੱਧਰ 'ਤੇ ਆਮ ਆਦਮੀ ਪਾਰਟੀ ਦੀ ਜਿਹੜੀ ਉਹ ਡਿੱਗੀ ਹੈ ਸ਼ਾਖ, ਕਦੀ ਕਿਤੇ ਸਟੇਟ 'ਚ ਨਹੀਂ ਡਿੱਗੀ। ਤੁਸੀਂ ਦੇਖੋ, ਤੁਹਾਨੂੰ ਲੱਗਦਾ 2024 ਦੀ ਜਿਹੜੀ ਜ਼ਮੀਨੀ ਚੋਣਾਂ ਨੇ ਹੁਣ ਜਲੰਧਰ ਆਉਣ ਵਾਲੀਆਂ, ਇਹ ਸਾਰਾ ਕੁਛ ਜਿਹੜੀਆਂ ਚੀਜ਼ਾਂ ਆਪਾਂ ਮੈਂ ਜ਼ਿਕਰ ਕਰ ਰਿਹਾ ਵੀ ਪੰਜਵਾਂ ਦਿਨ ਹੋ ਗਿਆ ਵੀ ਆਹ ਸਾਰੀ ਸਕ੍ਰਿਪਟ, ਜਿਵੇਂ ਤੁਸੀਂ ਵੀ ਕਿਹਾ ਵੀ ਸਕ੍ਰਿਪਟ ਲੱਗਦੀ ਹੈ, ਇਹ ਸਾਰਾ ਕੁਝ 2024 ਦੀ ਚੋਣਾਂ ਨੂੰ ਦੇਖ ਕੇ ਵੀ ਜਲੰਧਰ ਦੀਆਂ ਜ਼ਮੀਨੀ ਚੋਣਾਂ ਵੀ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਹਿ ਦੇਗੀ ਕਿ ਆ ਦੇਖੋ ਅਸੀਂ ਇਸ ਤਰੀਕੇ ਨਾਲ ਸਿਚੁਏਸ਼ਨ ਨੂੰ ਹੈਂਡਲ ਕੀਤਾ? ਦੇਖੋ, ਜੋ ਉਹਨਾਂ ਨੇ ਵਿਧਾਨ ਸਭਾ 'ਚ ਪੇਸ਼ ਕੀਤਾ ਆ ਉਹਦੇ ਤੋਂ ਤਾਂ ਇਹੀ ਲੱਗਦਾ ਹੈਗਾ ਆ, ਕਿਉਂਕਿ ਉਹ ਇਸ ਆਪਣੀ ਪਿੱਠ ਥੱਪੜ ਰਹੇ ਆ। ਸੁਰਿੰਦਰ ਸਿੰਘ, ਸਿੱਧੀ ਗੱਲ ਹੈਗੀ ਆ, ਜੇਕਰ ਦੋ ਸਰਕਾਰਾਂ ਦਾ ਸਾਂਝਾ ਇਹ ਪ੍ਰੋਜੈਕਟ ਸੀਗਾ, ਇੱਕ ਦੋਸ਼ੀ ਨੂੰ ਫੜਨ ਵਾਸਤੇ ਕੀਤਾ ਗਿਆ ਆ, ਉਹ ਦੋਸ਼ੀ ਫਿਰ ਭੱਜ ਗਿਆ ਆ, ਇਹ ਮੈਨੂੰ ਦੱਸੋ ਇਹ ਸਫਲ ਹੋਇਆ ਕਿ ਅਸਫਲ ਹੈ? ਇਹਨਾਂ ਦੇ ਮੁਤਾਬਕ ਅਸੀਂ ਤਾਂ ਨਹੀਂ ਮੰਨਦੇ, ਅਸੀਂ ਸਾਰੇ ਪੰਜਾਬੀ ਮੰਨਦੇ ਹਾਂ ਕਿ ਇਹਨਾਂ ਦੇ ਕੋਲ ਬੰਦਾ ਹੈ, ਜਦੋਂ ਇਹ ਜੀ ਚਾਹਣਗੇ ਉਹਨੂੰ ਬਾਹਰ ਲੈ ਆਉਣਗੇ। ਆਹ ਜਿਹੜੀਆਂ ਸਟੇਟਮੈਂਟਾਂ ਦੇ ਰਹੇ ਆ ਇਹ ਆਪਣੇ, ਇਹ ਵੀ ਸਕ੍ਰਿਪਟ ਦਾ ਹਿੱਸਾ ਨੇ, ਉਹਦਾ ਚਾਚਾ ਦੇ ਰਿਹਾ ਹੋਵੇ, ਕੋਈ ਗ੍ਰੰਥੀ ਦੇ ਰਿਹਾ ਹੋਵੇ, ਇਹ ਕੋਈ ਨੰਬਰਦਾਰ ਦੇ ਰਿਹਾ ਹੋਵੇ, ਇਹ ਸਾਰਾ ਇਹਦਾ ਇੱਕ ਇਹ ਜਿਹੜੀ ਕਥਾ ਵਾਰਤਾ ਹੈਗਾ ਆ, ਇਹਦਾ ਇਹਦੀ ਪਿੱਠ ਭੂਮੀ ਤੇ ਉਵੇਂ ਚੱਲ ਰਿਹਾ ਹੈਗਾ ਆ। ਇਸ ਦੇ ਵਿੱਚ ਕਿਤੇ ਐ ਤਾਂ ਨਹੀਂ ਉਹ ਲਾਰੈਂਸ ਬਿਸ਼ਨੋਈ ਦੀ ਜਿਹੜੇ ਦੋ ਪਾਰਟ ਆਏ, ਪਹਿਲਾ ਪਾਰਟ ਤੇ ਦੂਜਾ ਪਾਰਟ ਵੀ, ਉਹ ਤਾਂ ਸਾਰਾ ਕੁਝ ਆ 5 ਦਿਨਾਂ ਨੇ ਖਤਮ ਹੀ ਕਰ ਦਿੱਤਾ, ਹਾਲਾਂਕਿ ਸਵਾਲਾਂ ਦੇ ਘੇਰੇ 'ਚ ਖੜੀ ਹੋਣੀ ਸੀ ਸਰਕਾਰ। ਵੱਡਾ ਸਵਾਲ ਸੀਗਾ ਕਿ ਇੱਕ ਬੰਦਾ ਜਿਹੜਾ ਮੋਸਟ ਕ੍ਰਿਮੀਨਲ ਬੰਦਾ ਆ, ਉਹ ਇਹਨਾਂ ਦੇ ਜਿਹੜੇ ਸਾਰੇ ਸਿਸਟਮ ਨੂੰ ਫੇਲ ਕਰ ਰਿਹਾ ਆ, ਇਹ ਕਹਿ ਰਹੇ ਜੀ ਸਾਡੇ ਤਾਂ ਹੋਈ ਨਹੀਂ, ਇਹ ਬਾਹਰ ਹੋਈ ਹੈ। ਦੂਜੇ ਜਿਹੜੇ DDP ਨੇ ਫੋਟੋ ਦਿਖਾਈ ਹੈ ਉਸੇ ਰੂਪ 'ਚ, ਅੰਦਰ ਜੇਲ੍ਹ ਦੇ ਸਾਰਾ ਕੁਛ ਦਿਖਾ ਕੇ ਦੂਸਰੀ ਦੇ ਵਿੱਚ ਇਹਨਾਂ ਦੇ ਉਹ ਥ੍ਰੈਟ ਕਰਤਾ, ਉਹਦਾ ਕੋਈ ਜਵਾਬ ਨਹੀਂ। ਮੂਸੇ ਵਾਲੇ ਦਾ ਕਤਲ ਹੈ ਜਿਹੜਾ, ਉਹਦੇ ਵਿੱਚ ਕਤਲ ਹੋਏ ਬਾਰੇ ਤੇ ਕਤਲ ਕੀਤੇ ਜਾਣ ਬਾਰੇ ਦੋਨਾਂ ਬਾਰੇ ਵੀ ਉਹ ਦਿੰਦਾ ਵੀ ਫਲਾਣੇ ਦਾ ਕਰਤਾ, ਫਲਾਣੇ ਦਾ ਕਰਨਾ ਆ, ਉਹਦੇ ਜਵਾਬ ਦੇਣਾ ਚਾਹੀਦਾ ਸੀਗਾ ਸਰਕਾਰ ਨੂੰ, ਉਹਦਾ ਕੋਈ ਨਹੀਂ ਹੈਗਾ। ਕੱਲ੍ਹ ਵੀ ਭਗਵੰਤ ਮਾਨ ਸਾਹਿਬ ਨੇ ਇਹ ਤਾਂ ਕਿਹਾ ਆ ਕਿ ਅਸੀਂ ਸੁਪਨੇ ਵਿੱਚ ਵੀ ਜਿਹੜਾ ਭਾਰਤ ਦੀ ਏਕਤਾ ਤੇ ਅਖੰਡਤਾ ਵਾਸਤੇ ਕਰੇਗਾ ਅਸੀਂ ਉਹਨੂੰ ਨਹੀਂ ਬਰਦਾਸ਼ਤ ਕਰਾਂਗੇ, ਜੇ ਸੁਪਨਾ ਵੀ ਲਊਗਾ। ਤੇ ਦੂਸਰੇ ਪਾਸੇ ਇਹ ਨਹੀਂ ਦੱਸਿਆ ਕਿ ਅਸੀਂ ਗੈਂਗਸਟਰਾਂ ਦਾ ਕੀ ਕਰਾਂਗੇ, ਜਿਹੜੇ ਪੰਜਾਬ 'ਚ ਹੁਣ ਤੱਕ ਕ੍ਰਾਈਮ ਹੋਇਆ ਉਹਨਾਂ ਬਾਰੇ ਕੀ ਹੋਏਗਾ। ਅਸੀਂ ਵੋਟਾਂ ਪੰਜਾਬੀਆਂ ਨੇ 90-92 ਵੋਟਾਂ ਇਹਨਾਂ ਨੂੰ ਇਸ ਵਾਸਤੇ ਦਿੱਤੀਆਂ ਸੀਗੀਆਂ, ਸੀਟਾਂ ਦਿੱਤੀਆਂ ਸੀਗੀਆਂ ਕਿ ਪੰਜਾਬ ਨੂੰ ਰੰਗਲਾ ਬਣਾਉਣਗੇ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਗੇ। ਉਹਨਾਂ ਨੇ ਇਹ ਨਹੀਂ ਸੀ ਕਿਹਾ ਕਿ ਸਾਡੇ ਬੱਚਿਆਂ ਤੇ, ਇਨੋਸੈਂਟ ਬੱਚੇ +2 ਦੇ ਪਾਸ ਕੀਤੀ ਹੋਈ ਆ, ਬੱਚੇ ਛੋਟੇ ਬੱਚੇ ਆ, ਉਹਨਾਂ ਦੇ ਉੱਤੇ ਤੁਸੀਂ NSA ਲਾਓਗੇ, ਉਹਨਾਂ ਨੂੰ ਤੁਸੀਂ ਆਸਾਮ ਭੇਜੋਗੇ 2-2000 ਕਿਲੋਮੀਟਰ ਆਪਣੇ ਘਰਾਂ ਤੋਂ, ਉਹ ਭਾਰਤ ਦੇ ਨਾਗਰਿਕ ਨਹੀਂ, ਪੰਜਾਬ ਦੇ ਨਾਗਰਿਕ ਨਹੀਂ, ਉਹਨਾਂ ਨੂੰ ਉਹ ਕਾਨੂੰਨ ਜਿਹੜੇ ਭਾਰਤ ਦਾ ਸੰਵਿਧਾਨ ਹਰੇਕ ਬੰਦੇ ਨੂੰ ਅਧਿਕਾਰ ਦਿੰਦਾ ਆ, ਕਿ ਉਹ ਉਹਨਾਂ ਦੇ ਅਧਿਕਾਰ ਖੋ ਲੈ ਜਾਣਗੇ। ਇਹ ਸੁਪਨਾ ਲਿਆ ਸੀ ਪੰਜਾਬੀਆਂ ਨੇ, ਇਹ ਸੋਚ ਕੇ ਇਹਨਾਂ ਨੂੰ ਦਿੱਤੀ ਸੀ। ਉਹਨਾਂ ਨਾਲ ਜਿਹੜੀ ਬੇਇਨਸਾਫੀ, ਬੇਵਿਸ਼ਵਾਸੀ, ਉਹਨਾਂ ਨਾਲ ਵਿਸ਼ਵਾਸਘਾਤ ਕੀਤਾ ਜਾ ਰਿਹਾ ਆ, ਇਹਦਾ ਜਿਹੜਾ ਖਮਿਆਜ਼ਾ ਆ ਲੋਕ ਹੁਣ ਉਹ ਹਾਲਾਤ ਨਹੀਂ ਕਿ ਇਹਨਾਂ ਦਾ, ਦੇਖੋ ਇਹਨਾਂ ਦੇ ਤਸੱਦਰ ਦਾ ਲੋਕ ਹੁਣ ਜਿਹੜਾ ਆ ਹਥਿਆਰਬੰਦ ਤਰੀਕੇ ਨਾਲ ਜਵਾਬ ਦੇ ਨਹੀਂ ਸਕਦੇ, ਉਹ ਉਹਨਾਂ ਦੀ ਸਮਰੱਥਾ ਨਹੀਂ ਹੈਗੀ।
लेकिन लोग वोट की चोट नाल इन्हां नूं रस्ता जरूर दिखाउणगे, पहलां भी दिखाउंदे आ, ते इहदे च मैनूं कोई दो रावां नहीं आ। पंजाब दे लोग जदों इन्हां नाल इस तरह की कीती आ उन्हां दे प्रतिक्रम किहड़े हुंदे आ, उह इक उन्हां दा बकायदा इतिहास है। ये जिहड़ा कानून हुण 23 सालां बाद फिर पंजाब च लाया जा रहा, काला कानून लाया जा रहा, पंजाब दा जिहड़ा आ असाम दा डिब्रूगढ़ है, पंजाब दा काला पानी बनाया जा रहा है। ये जिहड़ा आ ये अज दे लोग किवें लोग पंजाबी जिहड़े स्वीकार कर लेंगे, जिन्हां ने अपने 35-40 साल पहलां हंडाया होया है सारा कुछ। ये असी बच्चे साडी पीढ़ी मसा जाके जिहड़ी आ हुण जवान होई है, ते जदों जवान हुई फसल है ते उहनूं तुसीं दुबारा तबाह करन दे रस्ते बन रहे हो। पंजाब पहलां ही रहण योग नहीं, पहला ही लोग इतों लखां की गिनती च पंजाब छड़ के जा रहे ने, ते तुसी क्या सीगा कि असीं इवें दा रंगला पंजाब बनावांगे जिहदे च लोग बाहरों नौकरियां करके बाहरले देशां छड़ के आउणगे, ते हो गया उहदा उल्टा। लोग जिहड़े आ पासपोर्ट बनाउण वाली जिहड़ी तरीक 15 दिनां बाद मिल जांदी सी पंजाब च, उह इक साल बाद नहीं मिल रही, इन्नी भीड़ उत्थे वध गई है। इह समझो पंजाब दे विच नशे तुसीं कहा सी खत्म करांगे, नशियां दे उत्ते कोई कम नहीं होया। पंजाब दा जिहड़ा ਲੋਕਾਂ ਨਾਲ ਵਾਅਦੇ ਕੀਤੇ ਸੀਗੇ ਉਹ ਵਾਅਦੇ ਨਹੀਂ ਨਿਭਾਏ ਜਾ ਰਹੇ, ਤੇ ਲੋਕਾਂ ਦਾ ਧਿਆਨ ਹੋਰ ਪਾਸੇ, ਲੋਕਾਂ ਨੇ ਮੰਗ ਨਹੀਂ ਕੀਤੀ ਕਿ NSA ਪੰਜਾਬ ਤੇ ਲਾਓ ਲਿਆ ਕੇ, ਪੰਜਾਬ ਚ ਏਡਾ ਤੁਹਾਡੇ ਨਾਲ ਏਡਾ ਏਡਾ ਸਟੇਟ ਨੇ, ਇਹਨਾਂ ਬਿਹਾਰ ਦਾ ਦੇਖ ਲਓ, ਪੰਜਾਬ ਦਾ ਇਹਦੇ ਸਾਡੇ ਨਾਲ ਹਰਿਆਣਾ ਦੇਖ ਲਓ, ਦੋ ਬੰਦੇ ਆ ਜਿਹੜੇ ਮੁਸਲਮਾਨ ਭਰਾ ਜੀਪ ਚ ਸਾੜ ਤੇ ਜਾਂਦੇ, ਹਾਲੇ ਤੱਕ ਖਾਪ ਪੰਚਾਇਤਾਂ ਦੇ ਹੱਕ ਚ ਆ ਗਈਆਂ, ਹਾਲੇ ਤੱਕ FIR ਦਰਜ ਨਹੀਂ ਹੋਈ। ਸਾਡੇ ਜਿਹੜੇ ਬੱਚੇ ਡਾਕਟਰ ਸਾਹਿਬ ਅਕਸਰ ਦੇਖਿਆ ਜਾਂਦਾ ਐਡਾ ਵੱਡਾ ਆਪਰੇਸ਼ਨ ਕਰਨਾ ਹੋਵੇ ਨਾ, ਪੁਲਿਸ ਸਾਦੀ ਵਰਦੀ ਦੇ ਵਿੱਚ ਲਗਭਗ, ਤੁਹਾਨੂੰ ਨਹੀਂ ਲੱਗਦਾ ਕਿ ਸਾਦੀ ਵਰਦੀ 'ਚ ਹੀ ਪੁਲਿਸ ਉੱਥੇ ਪਹਿਲਾਂ ਹੀ, ਜੇ ਉਹਨਾਂ ਨੂੰ ਪਤਾ ਸੀ ਕਿ ਅਸੀਂ ਐਡਾ ਵੱਡਾ ਆਪਰੇਸ਼ਨ ਕਰਨਾ 18 ਤਰੀਕ ਨੂੰ, ਕਿ 16 ਤਰੀਕ ਜਾਂ 17 ਤਰੀਕ ਨੂੰ ਪਹਿਲਾਂ ਹੀ ਸਾਦੀ ਵਰਦੀ 'ਚ ਆਲੇ ਦੁਆਲੇ ਕੋਈ ਉਹ ਇੰਟੈਲੀਜੈਂਸ ਉਸ ਤਰੀਕੇ ਨਾਲ ਨਹੀਂ ਲਾ ਸਕਦੀ ਸੀ ਕਿ ਰਾਤ ਨੂੰ ਜਾ ਕੇ ਕਿਤੇ ਡੱਕਿਆ ਜਾਂਦਾ? ਉਸ ਤਰੀਕੇ ਨਾਲ ਸਾਰਾ ਕੁਝ ਹੋ ਸਕਦਾ ਸੀ? ਇੰਨਾ ਲੰਬਾ ਚੌੜਾ ਖਲਾਰਾ ਤੁਹਾਨੂੰ ਕਿਵੇਂ ਲੱਗਦਾ? ਘਰੋਂ ਗ੍ਰਿਫਤਾਰ ਕੀਤਾ ਜਾ ਸਕਦਾ ਸੀ, ਉਹ ਪ੍ਰੋਫੈਸ਼ਨਲ ਤਰੀਕਾ ਤੇ ਅਪਣਾਇਆ ਹੀ ਨਹੀਂ ਗਿਆ, ਉਹ ਤੇ ਸਾਰਾ ਤਾਂ ਹੀ ਤਾਂ ਛੱਕੀ ਆ ਮਸਲਾ। ਜਿਹੜਾ ਤੁਸੀਂ 2-4 ਦਿਨ ਜਿੱਥੇ ਪਹਿਲਾਂ ਜੇ ਫਿਰਦੇ ਆ ਉਹਦੇ, ਉਦੋਂ ਤਾਂ ਤੁਸੀਂ ਉਹਦੇ ਹੱਕ 'ਚ ਸਿਕਿਉਰਟੀ ਲਾ ਰਹੇ ਹੋ। ਲਾਇਸੈਂਸ ਕਿਤੇ ਉਹ ਪਾਕਿਸਤਾਨ ਤੋਂ ਬਣਵਾ ਕੇ ਲਿਆਇਆ, ਤੁਹਾਡੇ ਬਣੇ ਹੋਏ ਆ ਨਾ। ਹੁਣ ਜਿਹੜੇ ਤੁਹਾਨੂੰ ਜ਼ਖੀਰੇ ਦਿਸ ਰਹੇ ਆ ਹਥਿਆਰਾਂ ਦੇ, ਆਹ ਹੋ ਰਿਹਾ ਜੀ, ਉਹ ਏਜੰਸੀਆਂ ਨੇ ਉਹਨੂੰ ਇੱਥੇ ਫਲਾਣੇ ਦੇਸ਼ 'ਚ ਟ੍ਰੇਨਿੰਗ ਦਿੱਤੀ ਸੀ, ਜੋਰਜੀਆ 'ਚ ਫਲਾਣਾ ਸੀਗਾ, ਇਹ ਕੀ ਤੁਹਾਨੂੰ ਪਤਾ ਨਹੀਂ ਸੀ ਆਉਣ ਤੋਂ ਪਹਿਲਾਂ? ਤੁਸੀਂ ਜਿਹੜੇ ਉੱਥੇ ਕਿਸਾਨ ਸੰਘਰਸ਼ ਦੇ ਵਿੱਚ ਸਿਰਫ ਰਿਪੋਰਟਿੰਗ ਕਰਦੇ ਪੱਤਰਕਾਰ ਆ, ਉਹਨਾਂ ਨੂੰ ਤੁਸੀਂ ਦਿੱਲੀ ਤੋਂ ਮੋੜ ਦਿੰਦੇ ਹੋ? ਇਹ ਬੰਦਾ ਐਲਾਨ ਕਰਕੇ ਆਇਆ ਆ, ਇਹ ਕੋਈ ਲੁਕ ਛਿਪ ਕੇ ਨਹੀਂ ਆਇਆ। ਤੁਹਾਨੂੰ ਇਹਦੀਆਂ ਜਿਹੜੀਆਂ ਖੁਫੀਆ ਰਿਪੋਰਟਾਂ ਨੇ ਤੁਹਾਡੀਆਂ ਏਜੰਸੀਆਂ ਨੇ ਨਹੀਂ ਦਿੱਤੀਆਂ, ਤਾਂ ਉਹਨਾਂ ਦੇ ਬਾਰੇ ਕਿਹੜਾ ਐਕਸ਼ਨ ਲਿਆ ਤੁਸੀਂ? ਤੁਸੀਂ ਜੇ ਰਿਪੋਰਟਾਂ ਨਹੀਂ ਲਈਆਂ, ਦੂਜੀ ਗੱਲ ਹੈ ਜੇ ਸੰਤ ਜਰਨੈਲ ਸਿੰਘ ਨੂੰ ਤੁਸੀਂ 76 ਦੇ ਵਿੱਚ ਜਦੋਂ ਉਹ ਆਉਂਦਾ ਹੈਗਾ ਸਿਆਸੀ ਦ੍ਰਿਸ਼ ਦੇ ਉੱਤੇ, ਉਹਦੇ ਨਾਲ ਤਾਂ ਜਿਹੜੇ ਤੁਹਾਡੇ IB ਦੇ ਅਧਿਕਾਰੀ ਆ ਉਹ ਦੱਸਦੇ ਆ, ਲਿਖ ਕੇ ਗਏ ਆ ਬਕਾਇਦਾ ਕਿਤਾਬਾਂ 'ਚ, ਕਿ ਉਹਦੇ ਨਾਲ ਤਾਂ ਤੁਸੀਂ ਸਿਕਿਉਰ ਉਦੋਂ ਉਹਦੀ ਸਿਕਿਉਰਟੀ 'ਚ ਬੰਦੇ ਫਿੱਟ ਕਰਦੇ ਸੀਗੇ, ਅਤੇ ਅੱਜ ਦੇ ਦੌਰ ਦੇ ਵਿੱਚ ਅੰਮ੍ਰਿਤਪਾਲ ਦੀ ਸਿਕਿਉਰਟੀ ਦੇ 40 ਬੰਦਿਆਂ 'ਚ 2-4 ਬੰਦੇ ਤੁਹਾਡੇ ਨਹੀਂ, ਅਸੀਂ ਕਿਵੇਂ ਮੰਨ ਲਈਏ? ਅੱਜ ਦੇ ਦੌਰ ਵਿੱਚ ਕਿਵੇਂ ਪੋਸੀਬਲ ਹੈ? ਇਹ ਤਾਂ ਸਾਰਾ ਕੁਛ ਇਹ ਇਹਨਾਂ ਦੇ ਹਿਸਾਬ ਨਾਲ ਬਣਿਆ, ਆਮ ਲੋਕਾਂ ਦੇ ਵੱਸ ਦੇ ਵਿੱਚ ਆਉਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਵੱਡੀ ਗੇਮ ਹੈ ਇਹਦੇ ਵਿੱਚ। ਸਾਡਾ ਤਾਂ ਮਕਸਦ ਇਹ ਹੈ ਕਿ ਸਾਨੂੰ ਫਿਕਰ ਅੰਮ੍ਰਿਤਪਾਲ ਦਾ ਨਹੀਂ ਹੈਗਾ, ਸਾਨੂੰ ਅੰਮ੍ਰਿਤਪਾਲ ਦੇ ਬਹਾਨੇ ਨਾਲ ਜਿਹੜੇ ਸੈਂਕੜੇ ਨੌਜਵਾਨ ਬੇਕਸੂਰ ਸਾਡੇ ਦੱਬੇ ਜਾ ਰਹੇ ਆ ਉਹਨਾਂ ਦਾ ਨਾਲ ਹੈ। ਮਨੁੱਖੀ ਅਧਿਕਾਰਾਂ ਦਾ ਸਵਾਲ ਹੈ, ਮਨੁੱਖੀ ਅਧਿਕਾਰਾਂ ਦੇ ਮਸਲੇ 'ਚ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਪਹਿਲਾਂ ਹੀ ਬਦਨਾਮ ਹੈ ਦੁਨੀਆਂ ਦੇ ਵਿੱਚ। ਕੀ ਤੁਸੀਂ ਇਹਦੀ ਛਵੀ ਹੋਰ ਖਰਾਬ ਕਰਨੀ ਹੈ? ਭਰੋਸੇਯੋਗਤਾ ਤੁਹਾਡੀ ਜਿਹੜੀ ਸੁਰਿੰਦਰ ਜੀ, ਪੰਜਾਬ ਦੇ ਵਿੱਚ ਕਹਿੰਦੇ ਸੰਘਰਸ਼ ਚੱਲ ਰਹੇ, ਲੋਕਾਂ ਦੇ ਐਜੂਟੇਸ਼ਨ ਚੱਲ ਰਹੀ ਹੈ, ਚਾਹੇ ਉਹ ਜੀਰੇ ਚੱਲ ਰਹੀ ਹੋਵੇ, ਚਾਹੇ ਉਹ ਬਰਗਾੜੀ ਚੱਲ ਰਹੀ ਹੋਵੇ, ਚਾਹੇ ਕਿਤੇ ਹੋਰ ਚੱਲ ਰਹੀ ਹੋਵੇ, ਕਿਤੇ ਵੀ ਸਿਆਸੀ ਲੀਡਰ ਵੱਡਾ ਉਹਦੀ ਅਗਵਾਈ ਨਹੀਂ ਕਰ ਰਿਹਾ, ਉਹਦੇ 'ਚ ਇੰਟਰ ਨਹੀਂ। ਉੱਥੇ ਲੋਕ ਸਥਾਨਕ ਪੱਧਰ ਦੇ ਜਿਹੜੇ ਲੋਕ ਨੇ, ਆਪੇ ਬਣੇ ਜਿਹੜੇ ਲੀਡਰ ਨੇ, ਉਹ ਅਗਵਾਈ ਕਰਦੇ ਆ। ਇਹਦੇ ਮਤਲਬ ਇਹ ਹੈ ਕਿ ਪੰਜਾਬ ਦੇ ਸਾਰੇ ਜਿਹੜੇ ਸਿਆਸੀ ਧਿਰ ਨੇ, ਸਿਆਸੀ ਲੀਡਰ ਹੈ, ਉਹਨਾਂ ਦਾ ਉਹ ਡਿਸਕ੍ਰੈਡਿਟ ਹੋ ਗਿਆ। ਜਦੋਂ ਡਿਸਕ੍ਰੈਡਿਟ ਹੋ ਗਿਆ ਤੁਹਾਡਾ ਸਿਸਟਮ, ਤੇ ਉਹ ਸਮੇਂ ਜਿਹੜੀਆਂ ਤੁਹਾਡੇ ਕੋਲ ਬਚੀਆਂ ਖੁਚੀਆਂ ਏਜੰਸੀਆਂ ਨੇ, ਕੁਝ ਉਹਨਾਂ ਦੀ ਭਰੋਸੇਯੋਗਤਾ ਤਾਂ ਲੋਕਾਂ ਕੋਲ ਵਿੱਚ ਰਹਿਣ ਦਿਓ। ਕੋਰਟ ਦੇ ਵਿੱਚ ਤੁਹਾਨੂੰ ਇੰਨੀ ਝਾੜ ਪਈ ਹੈ, ਤੁਸੀਂ ਕੋਰਟ ਉਹਦਾ ਦੇਖੋ ਨਾ, ਤੁਸੀਂ ਕੋਰਟ 'ਚ ਗਏ ਹੋ ਤੇ ਤੁਹਾਨੂੰ ਜੱਜ ਸਾਹਿਬ ਕੀ ਕਹਿ ਰਿਹਾ? ਜੱਜ ਸਾਹਿਬ ਕਹਿੰਦੇ ਮੈਨੂੰ ਯਕੀਨ ਨਹੀਂ ਹੈਗਾ ਤੁਹਾਡੀ ਸਟੋਰੀ 'ਤੇ, ਅਤੇ ਇਹਦਾ ਮਤਲਬ ਕੀ ਹੈ? ਇਹ ਤੁਸੀਂ ਹੁਣ ਅੱਜ ਦੇ ਯੁੱਗ ਦੇ ਵਿੱਚ ਉਸ ਪਿਛਲੇ ਦੌਰ ਦੇ ਵਿੱਚ ਜਾ ਕੇ ਨਹੀਂ ਜੀ ਸਕਦੇ। ਪੰਜਾਬੀਆਂ ਨੂੰ
ਜਿਹੜਾ ਆ ਪੰਜਾਬ ਨੂੰ ਵਸਦਾ ਵਸਦਾ ਰਹਿਣ ਵਾਸਤੇ, ਪੰਜਾਬ ਦੇ ਸ਼ਾਂਤੀ ਰਹਿਣ ਵਾਸਤੇ ਇਹਦੇ ਵਾਸਤੇ ਨਿਆਂ ਦਾ ਰਾਜ ਜ਼ਰੂਰੀ ਹੈ, ਕਾਨੂੰਨ ਦਾ ਰਾਜ ਜ਼ਰੂਰੀ ਹੈ। ਕਾਨੂੰਨ ਜੇ ਪੁਲਿਸ ਜਾਂ ਕਾਨੂੰਨ ਸਰਕਾਰ ਆਪ ਨਹੀਂ ਮੰਨੂਗੀ, ਅੱਜ ਦੇ ਦੌਰ ਵਿੱਚ ਕਾਲੇ ਕਾਨੂੰਨ ਲਾਊਗੀ NSA ਵਰਗੇ, ਤੇ ਲੋਕਾਂ 'ਚ ਕੀ ਮੈਸੇਜ ਆਊਗਾ, ਨੌਜਵਾਨਾਂ 'ਚ ਕੀ ਮੈਸੇਜ ਆਊਗਾ, ਉਹ ਕਿਵੇਂ ਪੰਜਾਬ 'ਚ ਰਹਿਣਗੇ, ਤੁਸੀਂ ਕਿਵੇਂ ਕਹੋਗੇ ਉਹਨਾਂ ਨੂੰ ਕੰਮ ਕਰੋ। ਦੇਖੋ ਅੱਜ ਜਿਹੜਾ ਗੁੱਸਾ ਹੈਗਾ ਲੋਕਾਂ ਦਾ, ਉਹ ਇਸ ਕਰਕੇ ਜ਼ਿਆਦਾ ਹੈਗਾ, ਜਦੋਂ ਇਹ ਖਮੋਸ਼ ਗੁੱਸਾ ਹੁੰਦਾ ਆ, ਲੋਕ ਸੜਕਾਂ 'ਤੇ ਆ ਕੇ ਨਹੀਂ ਬਿਆਨ ਕਰ ਸਕਦੇ, ਨਹੀਂ ਧਰਨਿਆਂ 'ਚ ਜਾ ਸਕਦੇ, ਤਾਂ ਉਹ ਜ਼ਿਆਦਾ ਡੇਂਜਰਸ ਹੁੰਦਾ ਆ। ਉਹ ਉਸ ਵਾਸਤੇ ਇਹਨਾਂ ਨੂੰ, ਮੇਰੀ ਤਾਂ ਦੋਨਾਂ ਸਰਕਾਰਾਂ ਨੂੰ ਅਪੀਲ ਹੈ ਕਿ ਦੇਸ਼ ਦੇ ਹਿੱਤ ਵਿੱਚ ਵੀ ਹੈ ਅਤੇ ਪੰਜਾਬ ਦੇ ਹਿੱਤ ਵਿੱਚ ਵੀ ਹੈ ਕਿ ਇੱਥੇ ਜਿਹੜੇ ਨੌਜਵਾਨ ਨੇ ਉਹਨਾਂ ਹਮਦਰਦੀ ਨਾਲ ਪੇਸ਼ ਕਰੋ। ਉਹ ਸਾਡੇ ਬੱਚੇ ਨੇ, ਉਹ ਕਿਤੋਂ ਬਾਹਰੋਂ ਨਹੀਂ ਆਏ ਹੋਏ, ਸਾਡੇ ਬੱਚੇ ਆ। ਜੇ ਮੰਨ ਵੀ ਲਿਆ ਜਾਵੇ ਕਿ ਉਹ ਮਿਸ ਹੈਂਡਲ ਹੋ ਗਏ ਹੈ, ਉਹ ਉਹਨਾਂ ਨੂੰ ਕਿਸੇ ਨੇ ਆਪਣੇ ਟ੍ਰੈਪ 'ਚ ਲੈ ਲਿਆ, ਅਤੇ ਉਹਦੀ ਜ਼ਿੰਮੇਵਾਰੀ ਸਾਡੀ ਬਣਦੀ, ਉਹਨਾਂ ਦਾ ਹਮਦਰਦੀ ਵਾਲਾ ਵਤੀਰਾ ਪੇਸ਼ ਕਰੀਏ। ਉਹ ਕੋਈ ਢਿੱਡ 'ਚੋਂ ਜੰਮੇ ਹੋਏ ਕ੍ਰਿਮੀਨਲ ਨਹੀਂ ਆਏ, ਉਹਨਾਂ ਦਾ ਨਾ ਹੀ ਕ੍ਰਿਮੀਨਲ ਰਿਕਾਰਡ ਹੈ ਕੋਈ ਕੋਈ ਇਸ ਤਰ੍ਹਾਂ ਦੇ। ਦੱਸੋ ਤਾਂ ਸਹੀ ਕਿ ਇਹਨੇ ਬੰਦੇ ਨੇ ਆਹ ਕੀਤਾ ਹੈਗਾ, ਕਿਸੇ ਬੰਦੇ ਦਾ ਚਾਚਾ ਹੋਣਾ, ਤਾਇਆ ਹੋਣਾ ਕੋਈ ਕ੍ਰਿਮੀਨਲ ਹੁੰਦਾ ਹੈਗਾ ਆ? ਉਹਦੇ ਤੁਸੀਂ ਦੱਸੋ, ਜੇਕਰ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਹੈਗਾ, ਤੁਸੀਂ, ਤੁਹਾਡੇ ਕੋਲ ਸਿਸਟਮ ਹੈ, ਪੁਲਿਸ ਰਿਮਾਂਡ ਲੈ ਕੇ ਤੁਸੀਂ ਇਨਵੈਸਟੀਗੇਸ਼ਨ ਕਰੋ, ਕਿੱਥੋਂ ਕਿੱਥੋਂ ਫੰਡ ਆਇਆ। ਪਹਿਲੀ ਗੱਲ ਤਾਂ ਫੰਡ ਕੋਈ ਐਡਾ ਬਹੁਤ ਜ਼ਿਆਦਾ ਵੱਡਾ ਫੰਡ ਨਹੀਂ ਹੈਗਾ ਜਿਹਦੇ ਨਾਲ ਤੁਸੀਂ ਜਿਹੜਾ ਹੈ ਕੋਈ ਬਹੁਤ ਦੇਸ਼ ਤਬਾਹ ਹੋ ਚੜਿਆ। ਨਹੀਂ ਨਹੀਂ, ਪਰ ਖੁਸ਼ਹਾਲ ਜੀ, ਜਿਵੇਂ ਜੋ ਪੁਲਿਸ ਵਾਲੇ ਨੇ ਕਿਹਾ ਵੀ, ਉਹਨਾਂ ਨੇ ਤਾਂ ਇਹ ਕਿਹਾ ਵੀ ਦਲਜੀਤ ਕਲਸੀ ਜਿਹੜਾ ਕਿ ਮਾਸਟਰ ਮਾਈਂਡ ਸੀ ਆ ਸਾਰੇ ਚੀਜ਼ਾਂ ਦਾ, ਜਿਵੇਂ ਵਾਰਿਸ ਪੰਜਾਬ ਦੀ ਖੜੀ ਕੀਤੀ, ਤੁਹਾਨੂੰ ਯਾਦ ਹੋਣਾ ਦਲਜੀਤ ਕਲਸੀ ਉਹ ਸੀ ਜਿਹੜਾ ਦੀਪ ਸਿੱਧੂ ਦੇ ਨਾਲ ਪਹਿਲਾਂ ਖੜਾ ਸੀਗਾ, ਦੀਪ ਸਿੱਧੂ ਅੰਦਰ ਹੋ ਜਾਂਦਾ, ਉਸ ਤੋਂ ਬਾਅਦ ਦਲਜੀਤ ਕਲਸੀ ਹੀ ਸੀ ਜਿਹੜਾ ਦੀਪ ਸਿੱਧੂ ਦੀ ਜ਼ਮਾਨਤ ਉਹ ਸਾਰਾ ਕੁਝ ਕਰਵਾਉਂਦਾ, ਅਤੇ ਆਖਿਰ ਤੱਕ ਦਲਜੀਤ ਕਲਸੀ, ਫਿਰ ਉਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਲਿਆਉਣ ਵਾਲਾ ਵੀ ਦਲਜੀਤ ਕਲਸੀ, ਅਤੇ ਫਿਰ ਦਲਜੀਤ ਕਲਸੀ ਦੇ ਤੁਸੀਂ ਪੇਜ ਵੀ ਦੇਖੋ ਕਿਵੇਂ ਉਹ ਫੇਰੀ ਵੀ ਲਾਉਂਦਾ, ਕੈਨੇਡਾ ਵੀ ਜਾਂਦਾ, US ਦੇ ਵਿੱਚ ਇੱਧਰ ਸਾਰੇ ਪਾਸੇ ਫੇਰੀ ਲਾ ਕੇ ਆਉਂਦਾ, ਅਤੇ ਬਾਅਦ ਦੇ ਵਿੱਚ ਉਹ ਕਿਤੇ ਨਾ ਕਿਤੇ ਨਾ, ਉਹ ਖੁਸ਼ਹਾਲ ਜੀ ਉਹ ਕਿਹਾ ਜਾਂਦਾ ਵੀ 30 ਕਰੋੜ ਤੋਂ ਵੱਧ ਵੀ ਉਹ ਪੈਸਾ ਆਇਆ, ਉਸ 'ਤੇ ਸਵਾਲ ਤਾਂ ਜ਼ਰੂਰ ਖੜੇ ਹੋਏ ਨੇ ਜੀ। ਵੇਖੋ, ਪੈਸਾ ਜਿਹੜਾ ਕਰੋੜਾਂ ਦੇ ਹਿਸਾਬ ਨਾਲ ਤੁਹਾਡੇ ਇੱਥੇ, ਹਜ਼ਾਰ ਹਜ਼ਾਰ ਕਰੋੜ ਦੇ ਬਲੇਮ ਤਾਂ ਤੁਹਾਡੇ ਪੁਲਿਸ IPS ਅਧਿਕਾਰੀਆਂ 'ਤੇ ਲੱਗਦੇ ਆ ਪੈਸਾ ਇਕੱਠਾ ਕਰਨ ਦੇ। ਮੈਂ ਮੰਨ ਲਿਆ 35 ਕਰੋੜ ਆ ਗਿਆ ਜੀ ਉਹਨਾਂ ਦਾ, ਅਤੇ ਉਹਦਾ ਤਰੀਕਾ ਹੈਗਾ ਆ, ਤੁਸੀਂ ਪੁੱਛ ਸਕਦੇ ਹੋ, ਉਹਦੇ 'ਤੇ ਕਾਰਵਾਈ ਕਰ ਸਕਦੇ ਹੋ। ਦਲਜੀਤ ਕਲਸੀ ਕੌਣ ਹੈ? ਸਾਨੂੰ ਤਾਂ ਸ਼ੱਕ ਹੈ ਪਹਿਲਾਂ ਹੀ, ਜਿਹੜੇ ਅਸੀਂ ਪੰਜਾਬ 'ਚ ਰਹਿੰਦੇ, ਸਾਨੂੰ ਪਹਿਲਾਂ ਹੀ ਸ਼ੱਕ ਹੈ ਕਿ ਉਹਦਾ ਜਿਹੜੀ ਉਹਦੀ ਉਹਦੀ ਸਾਰੀ ਛੱਕੀ ਹੈਗੀ ਹੈ, ਉਹਦੇ ਅਸੀਂ ਕਿਵੇਂ ਮੰਨ ਲਈਏ ਕਿ ਉਹ ਇਹਨਾਂ ਦਾ? ਉਹ ਸਾਰਾ ਜਿਹੜਾ ਆ, ਸਾਰਾ ਕੁਝ ਜਿਹੜਾ ਪਿੱਠ ਭੂਮੀ ਤਿਆਰ ਕਰ ਰਿਹਾ, ਜਿਹੜਾ ਸਾਰੀ ਸਕ੍ਰਿਪਟ ਤਿਆਰ ਕੀਤੀ ਆ, ਉਹਦਾ ਇੱਕ ਬਹੁਤ ਵੱਡਾ ਪਾਰਟਨਰ ਹੈ, ਪਾਤਰ ਹੈਗਾ ਆ ਉਹਦੇ ਥਰੂ ਸਾਡਾ, ਪੰਜਾਬੀਆਂ ਦੇ। ਉਹ ਕੌਣ ਹੈ, ਕਿੱਥੋਂ ਹੈ ਸਰਕਾਰ? ਉਹ ਕੋਈ ਬਾਹਰੋਂ ਨਹੀਂ ਆਇਆ, ਪਹਿਲਾਂ ਇੱਥੇ ਰਹਿੰਦਾ ਆ। ਉਹਨੂੰ ਉਹਦੀ 2-4 ਦਿਨ ਪਹਿਲਾਂ ਤੁਹਾਡੇ ਨਾਲ ਹੀ ਸੀਗਾ, ਗੜਗਾਉਂ ਰਹਿੰਦਾ ਸੀ, ਤੁਸੀਂ ਸਾਰੇ ਉਹਦਾ ਕਰ ਸਕਦੇ ਸੀਗੇ। ਉਹ ਤਰੀਕਾ ਨਹੀਂ, ਪ੍ਰੋਫੈਸ਼ਨਲ ਤਰੀਕਾ ਨਹੀਂ ਬਣਾਇਆ ਗਿਆ, ਲੋਕਾਂ ਨੂੰ ਤੋਂ ਦੂਰ ਕਰਨ ਲਈ ਉਹਨੂੰ ਭੇਜਿਆ ਗਿਆ ਆ। ਪਤਾ ਨਹੀਂ ਉਹਨੂੰ ਜੇਲ੍ਹ 'ਚ ਭੇਜਿਆ, ਕਿਸੇ ਗੈਸਟ ਹਾਊਸ 'ਚ ਭੇਜਿਆ, ਕਿੱਥੇ ਰੱਖਿਆ, ਤਾਂ ਬਾਅਦ ਦੀ ਨਹੀਂ, ਉਹਨੂੰ ਵੀ ਡਿਬਰੂਗੜ੍ਹ ਭੇਜ ਦਿੱਤਾ, ਉਹਨੂੰ ਵੀ ਡਿਬਰੂਗੜ੍ਹ ਹੀ ਭੇਜਿਆ ਹੋਇਆ, NSA ਉਸ 'ਤੇ ਵੀ ਲਾ ਦਿੱਤੀ ਹੈ। NSA ਉੱਤੇ ਲਾਈ ਹੈਗੀ ਆ, ਪਹਿਲਾਂ ਵੀ ਬਹੁਤਿਆਂ 'ਤੇ ਲਾਈ ਹੁੰਦੀ ਹੈ, ਉਦੋਂ ਬਾਅਦ ਇਹ ਸਾਰੀ ਪੋਲੀਟੀਕਲ ਐਕਸਰਸਾਈਜ਼ ਹੈ। ਕੱਲ੍ਹ ਨੂੰ ਵਾਪਸ ਲੈ ਜਾਣਗੇ ਉੱਤੋਂ, ਉਹਦੇ ਨਾਲ ਸਮਝੌਤਾ ਕਰਕੇ। ਉਹਨੂੰ ਪਤਾ ਨਹੀਂ, ਇੱਥੇ ਲੀਡਰਾਂ ਨੂੰ ਅੱਡ ਰੱਖਦੇ ਆ, ਕੋਈ ਸੁਰੱਖਿਆ ਦਾ ਬਹਾਨਾ ਬਣਾ ਕੇ ਉਹਨੂੰ ਕਿਤੇ ਗੈਸਟ ਹਾਊਸ 'ਚ ਰੱਖਿਆ ਜਾ ਸਕਦਾ ਉੱਤੇ। ਇਹ ਸਾਰਾ ਕੁਛ ਜਿਹੜਾ ਸ਼ੱਕੀ ਹੈਗਾ ਆ, ਅਸਲ ਵਿੱਚ ਉਹ ਜਿਹੜੇ ਕਬੂਤਰ ਨੂੰ ਫੜਾਉਣ ਵਾਸਤੇ ਕੁਝ ਕਬੂਤਰ ਛੱਡੇ ਜਾਂਦੇ ਸੀਗੇ, ਇਹ ਉਹ ਕਬੂਤਰ ਹੈ ਜਿਹੜਾ ਬਾਕੀ ਕਬੂਤਰਾਂ ਨੂੰ ਨੈੱਟ 'ਚ ਲੈ ਕੇ ਫਸਾ ਦਿੰਦਾ ਆ। ਇਹ ਸਾਰੀਆਂ ਸਾਨੂੰ ਨਹੀਂ ਪਤਾ ਇਹ ਬੰਦਾ ਕੌਣ ਹੈ, ਕੀ ਕਰਦਾ ਹੈਗਾ ਆ, ਲੇਕਿਨ ਇਹਦਾ ਜਿਹੜਾ ਕਾਰ ਵਿਹਾਰ ਹੈ ਸਾਰਾ ਛੱਕੀ ਹੈਗਾ ਆ। ਇਹਦੇ ਜਿਹੜੇ ਫੰਡ ਹੈ, ਇਹਨੂੰ ਕੌਣ ਭੇਜਦਾ ਸੀਗਾ? ਹੋ ਸਕਦਾ ਇਹਨਾਂ ਏਜੰਸੀਆਂ ਦੇ ਹੋਣ, ਹੋ ਸਕਦਾ ਬਾਹਰਲੀ ਏਜੰਸੀਆਂ ਦੇ ਹੋਣ। ਇਹ ਇਨਵੈਸਟੀਗੇਸ਼ਨ ਦਾ ਮਸਲਾ, ਸਰਕਾਰ ਨੇ ਕਰਨਾ ਹੈਗਾ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਰੰਤੂ ਇੰਨੇ ਕੁ ਫੰਡ ਜਿਹੜੇ ਇਕੱਠੇ ਆਏ ਆ, ਇੰਨਾ ਕੁਛ ਹੁੰਦਾ ਹੈ, ਇਹਦੇ ਉੱਤੇ ਕਦੀ ਵੀ NSA ਨਹੀਂ ਲੱਗਦਾ। ਇਹ ਜਿਹੜਾ ਆ, ਇਹ ਕੋਈ ਵੱਡਾ, ਉਹਨੂੰ ਜ਼ਿਆਦਾ, ਜਿਸ ਤਰ੍ਹਾਂ ਸੰਤ ਜਰਨੈਲ ਸਿੰਘ ਨੂੰ ਪਹਿਲਾਂ ਉਸ ਮਾਹੌਲ ਦੇ ਵਿੱਚ ਪਹਿਲਾਂ ਇੱਕ ਬਹੁਤ ਵੱਡਾ ਕੱਦ ਵਧਾਇਆ ਗਿਆ ਸੀਗਾ, ਇਹਨਾਂ ਬੰਦਿਆਂ ਨੂੰ ਲੀਡਰ ਬਣਾਉਣ ਵਾਸਤੇ ਕੱਦ ਵਧਾਇਆ ਜਾ ਰਿਹਾ ਆ। ਇਹਨਾਂ ਤੋਂ ਪਤਾ ਨਹੀਂ ਅੱਗੇ ਜਾ ਕੇ ਕੀ ਕੰਮ ਲੈਣਗੇ, ਇਹ ਸਾਰਾ ਕੁਛ ਅਸੀਂ ਸਾਰੇ ਜਾਣਦੇ ਹਾਂ ਕਿ ਕਿੱਡੇ ਕੋ ਕੰਮ ਹੈਗੇ ਆ। ਇੰਡੀਆ ਦੇ ਲੋਕ, ਬਹੁਤ ਸਾਰੇ ਲੋਕ ਜਾਂਦੇ ਆ ਇਹਨਾਂ ਕਰੋੜਾਂ ਦੇ ਵਿੱਚ ਫੰਡ ਤਾਂ, ਤੇ ਆਮ ਡਾਕਟਰ ਸਾਹਿਬ ਜਿਹੜੇ ਇਕੱਠੇ ਕਰੀ। ਵਿਸ਼ਾਲ ਜੀ, ਤੁਹਾਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਨੂੰ ਹਾਲੇ ਵੀ ਕੀ ਆਤਮ ਸਮਰਪਣ ਕਰ ਦੇਣਾ ਚਾਹੀਦਾ ਆ ਲੁਕਾ ਛਿਪੀ, ਅਗਰ ਉਹ ਪੁਲਿਸ ਦੇ ਹੱਥੋਂ ਬਾਹਰ ਹੈ, ਅਗਰ ਆਪਾਂ ਇਹ ਮੰਨ ਲਈਏ ਜਿਵੇਂ ਪੁਲਿਸ ਦੱਸ ਰਹੀ ਹੈ ਜੋ ਹਾਲੇ ਤੱਕ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ, ਅਗਰ ਉਸ ਤਰੀਕੇ ਦੇ ਵੀ ਆਈਏ, ਤੁਹਾਨੂੰ ਨਹੀਂ ਲੱਗਦਾ ਕਿ ਅੰਮ੍ਰਿਤਪਾਲ ਨੂੰ ਹੁਣ ਵੀ ਆਤਮ ਸਮਰਪਣ ਕਰ ਦੇਣਾ ਚਾਹੀਦਾ? ਮੇਰਾ ਤਾਂ ਯਕੀਨ ਹੈ ਜੀ, ਇਹ ਭਾਵੇਂ ਬਾਹਰ ਹੋਵੇ,
ਭਾਵੇਂ ਪੁਲਿਸ ਦੀ ਕਸਟਡੀ 'ਚ ਹੋਵੇ ਭਾਵੇਂ ਪੁਲਿਸ ਤੋਂ ਗ੍ਰਿਫਤ ਤੋਂ ਬਾਹਰ ਹੋਵੇ, ਦੋਨਾਂ ਹਾਲਤਾਂ ਵਿੱਚ ਇਹਨਾਂ ਦੇ ਕੰਟਰੋਲ 'ਚ ਹੈ। ਜਦੋਂ ਇਹ ਚਾਹਣਗੇ ਉਦੋਂ ਕਰੂਗਾ, ਜੇ ਇਹ ਚਾਹਣਗੇ ਤੇ ਇਹ ਬੰਦੇ ਨੂੰ ਭਾਰਤ ਤੋਂ ਪੰਜਾਬ ਤੋਂ ਬਾਹਰ ਵੀ ਭੇਜ ਸਕਦੇ ਆ, ਕਿਉਂਕਿ ਅਸੀਂ ਦੇਖਿਆ ਹੈ। ਨਹੀਂ ਉਹ ਖਦਸ਼ਾ 'ਚ ਕਹਿ ਦਿੱਤਾ ਉਹਨਾਂ ਨੇ, ਉਹ ਕਹਿ ਦਿੱਤਾ ਕਿ ਨੇਪਾਲ ਦੇ ਰਾਸਤੇ ਪਾਕਿਸਤਾਨ ਤੱਕ ਜਾ ਸਕਦਾ, ਉਹ ਤਾਂ ਪਾਕਿਸਤਾਨ ਨਾਲ ਜੋੜ ਦਿੱਤਾ ਉਸ ਤਰੀਕੇ ਨਾਲ। ਦੇਖੋ ਇਹ ਤਾਂ ਦੇਖੋ ਜੀ, ਜਦੋਂ ਸਿੱਖਾਂ ਨੂੰ ਬਦਨਾਮ ਕਰਨਾ ਹੁੰਦਾ ਉਹਨਾਂ ਨੂੰ ਪਾਕਿਸਤਾਨ ਨਾਲ ਜੋੜਿਆ ਜਾਂਦਾ ਹੈ, ਬਾਕੀ ਭਾਰਤ ਵਿੱਚ ਇਹ ਗੱਲ ਕਿਉਂਕਿ ਸਟੋਰੀ ਬੜੀ ਛੇਤੀ ਇਹ 'ਤੇ ਵਿਸ਼ਵਾਸ ਕਰ ਲਿਆ ਜਾਂਦਾ, ਤੇ ਇਹਨਾਂ 'ਤੇ ਯਕੀਨ ਇਹਨਾਂ ਦੀਆਂ ਏਜੰਸੀਆਂ 'ਤੇ ਯਕੀਨ ਕੌਣ ਕਰੇਗਾ? ਮੈਂ ਤਾਂ ਹੀ ਕਹਿਣਾ ਚਾਹ ਰਿਹਾ, ਮੇਰਾ ਸਵਾਲ ਵੀ ਉਹੀ ਸੀ ਡਾਕਟਰ ਸਾਹਿਬ, ਮੇਰਾ ਸਵਾਲ ਵੀ ਉਹੀ ਹੈ, ਮੇਰਾ ਸਵਾਲ ਹੀ ਉਹੀ ਹੈ ਜੀ। ਸਮਰਪਣ ਕਰਦੇ ਕਿ ਮੈਂ ਅਮਰ, ਉਹ ਏਡਾ ਵੱਡਾ ਦੋਸ਼ੀ ਹੈ ਹੀ ਨੀ ਜਿਹੜਾ ਵੀ ਉਹਨੂੰ ਇੰਨਾ ਭੱਜਣ ਦੀ ਲੋੜ ਹੈ, ਜੇ ਇੰਨਾ ਭੱਜਣ ਦੀ ਲੋੜ ਬਾਹਰ ਹੀ ਰਹਿੰਦਾ, ਇਹ ਸਾਰਾ ਕੁਛ ਇੰਨਾ ਇਹ ਦੇ ਜਿਹੜੇ ਆਮ ਸਾਡੇ ਸਮਝ ਤੋਂ ਬਾਹਰ ਹੈ ਕੀ ਕਰ ਰਿਹਾ ਗਿਆ, ਪਰ ਉਹਨੂੰ ਕਰਨਾ ਪਏਗਾ। ਅੱਜ ਦੇ ਯੁੱਗ ਦੇ ਵਿੱਚ ਬੰਦਾ ਕਿਸੇ ਵੀ ਏਜੰਸੀ, ਦੇਸ਼ ਦੀ ਏਜੰਸੀ ਨਾਲ ਤੋਂ ਵੱਡਾ ਨਹੀਂ ਹੋ ਸਕਦਾ, ਉਹਦੇ ਸਿਸਟਮ ਤੋਂ ਵੱਡਾ ਨਹੀਂ ਹੋ ਸਕਦਾ। ਭਾਰਤ ਸਰਕਾਰ ਚਾਹੇ ਉਹਨੂੰ 5 ਮਿੰਟਾਂ 'ਚ ਬਾਹਰੋਂ ਵੀ ਲਿਆ ਸਕਦੀ ਆ, ਕੋਈ ਦੇਸ਼ ਦਾ ਐਵੇਂ ਦਾ ਹਿੱਸਾ ਨਹੀਂ ਜਿਹੜਾ ਇਹਨਾਂ ਤੋਂ ਬਿਨਾਂ ਚੱਲ ਸਕਦਾ ਆ, ਅਤੇ ਇੱਡੀ ਵੱਡੀ ਕੋਈ ਫਿਗਰ ਨਹੀਂ ਹੈਗੀ ਵੀ ਜਿਹੜੇ ਇਹਦੇ ਵਾਸਤੇ ਕੋਈ ਇੰਟਰਨੈਸ਼ਨਲ ਤੌਰ 'ਤੇ ਦੇਸ਼ ਇਹਦੀ ਹੱਥ ਆ ਜਾਂਦੀ, ਐਵੇਂ ਦੀ ਕੋਈ ਗੱਲ ਨਹੀਂ, ਨਾ ਹੀ ਐਡਾ ਵੱਡਾ ਉਹ ਨਾਇਕ ਹੈਗਾ ਲੋਕਾਂ ਦਾ। ਇਹ ਸਾਰਾ ਕੁਛ ਉਹਦੀ ਹੀਰੋਸ਼ਿਪ ਨੂੰ ਵਧਾਉਣ ਵਿੱਚ ਹੀ ਜਿਹੜਾ ਯੋਗਦਾਨ ਪਾ ਸਕਦਾ ਹੈ। ਪੰਜਾਬ ਦੇ ਲੋਕਾਂ ਨੇ ਵੇਖੋ, ਉਹਨਾਂ ਦੀ ਜਿਹੜੇ ਅਮਰ ਸ਼ਿਕਾਇਤ, ਕਦੀ ਵੀ ਉਹਨਾਂ ਦੀ ਗਿਣਤੀ ਸੈਂਕੜਿਆਂ ਤੋਂ ਨਹੀਂ ਵਧੀ। ਇਹ ਤਾਂ ਹੈ ਨਹੀਂ ਵੀ ਪੰਜਾਬ ਦੇ ਲੋਕ ਜਿਹੜੇ ਹੈਗੇ ਉਹ ਹਜ਼ਾਰਾਂ ਦੀ ਗਿਣਤੀ 'ਚ ਉਹਦੇ ਪਿੱਛੇ ਲੱਗ ਗਏ ਸੀਗੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਪੰਜਾਬ ਦੇ ਲੋਕ ਬਹੁਤ ਸਿਆਣੇ ਹੈ, ਬਹੁਤ ਅਵੇਅਰ ਹੈ, ਉਹਨਾਂ ਨੂੰ ਪਤਾ ਆ ਕੀ ਕਰਨਾ ਕੀ ਨਹੀਂ ਕਰਨਾ। ਹਾਂ, ਕੁਝ ਜਿਹੜੇ ਪਰਿਵਾਰ ਪੀੜਤ ਸੀ ਨਸ਼ਿਆਂ ਤੋਂ, ਉਹਨਾਂ ਨੂੰ ਉਮੀਦ ਲੱਗੀ ਸਾਡਾ ਬੱਚਾ ਸ਼ਾਇਦ ਇਹਦੇ ਨਾਲ ਛੱਡ ਜਾਏਗਾ, ਉਹ ਕਿੰਨਾ ਛੱਡਿਆ ਨਹੀਂ ਛੱਡਿਆ ਉਹ ਵੱਖਰਾ ਸਵਾਲ ਹੈ। ਸਾਡੇ 100 ਮਤਭੇਦ ਹੈ, ਅਸੀਂ ਪਹਿਲੇ ਵਿਰੋਧੀ ਹਾਂ ਜਿਹੜੇ ਅੰਮ੍ਰਿਤਪਾਲ ਦੇ, ਪਰ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਹੈ, ਕਾਨੂੰਨ ਦੇ ਰਾਜ ਦੀ ਗੱਲ ਹੈ, ਉਹਦਾ ਘਾਣ ਨਹੀਂ ਹੋਣਾ ਚਾਹੀਦਾ। ਉਹਦਾ ਫਿਰ ਖਮਿਆਜ਼ਾ ਸਟੇਟ ਨੂੰ ਭੁਗਤਣਾ ਪੈਂਦਾ, ਸਾਰੇ ਦੇਸ਼ ਨੂੰ ਭੁਗਤਣਾ ਪੈਂਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਨੁੱਖੀ ਅਧਿਕਾਰ ਹਰੇਕ ਬੰਦੇ ਦੇ ਆ, ਤੁਹਾਡੇ ਨਾਲ ਵਿਚਾਰ ਉਹਨਾਂ ਦੇ ਸਹਿਮਤ ਹੋਣ ਨਾ ਹੋਣ, ਇਹ ਸਾਡਾ ਭਾਰਤ ਦਾ ਸੰਵਿਧਾਨ ਹਰੇਕ ਬੰਦੇ ਨੂੰ ਜੋ ਅਧਿਕਾਰ ਦਿੰਦਾ ਆ ਉਹ ਪ੍ਰਵੇਲ ਹੋਣੇ ਚਾਹੀਦੇ ਆ। ਜਿੰਨੇ ਬੰਦੇ ਨੇ ਜਿੰਨੀ ਕੋਈ ਕ੍ਰਾਈਮ ਕੀਤਾ ਉਹਦੀ ਸਜ਼ਾ ਦੇ ਦਿਓ। ਸਾਡੇ ਕੋਲ ਬਹੁਤ ਸਾਰੇ, ਤੁਸੀਂ ਪਹਿਲਾਂ ਦਿੰਦੇ ਹੋ, ਮੈਂ ਪਹਿਲਾਂ ਦੱਸ ਕਿ ਬਹੁਤ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਖਾੜਕੂ ਫੜੇ ਆ, ਤੁਸੀਂ ਵੱਡੇ ਪੱਧਰ 'ਤੇ ਫੜੇ ਆ, ਪਰ ਕਦੀ ਉਹਨਾਂ ਨਾਲ ਇੰਨਾ ਡਰਾਮਾ ਨਹੀਂ ਕੀਤਾ ਕਿ 8-8 ਹਜ਼ਾਰ ਜਿਹੜੀ ਆ ਫਲੀਸ ਹੈ ਵੱਖ ਵੱਖ ਜ਼ਿਲ੍ਹਿਆਂ ਦੀ ਉਹਨੂੰ ਲਾਉਣੀ ਪਈ ਹੋਵੇ। ਮਾਣੋ ਚਾਲ ਤੁਸੀਂ ਫੜਿਆ, ਐਨਕਾਊਂਟਰ ਕੀਤਾ, ਕਿੰਨੇ ਜ਼ਿਲ੍ਹਿਆਂ ਦੀ ਪੁਲਿਸ ਸੀਗੀ, ਇਹ ਇਦੋਂ ਵੱਡੇ ਖਾੜਕੂ ਨੇ, ਇਹਨਾਂ ਦਾ ਕੋਈ ਵੱਡਾ ਕ੍ਰਾਈਮ ਹੈਗਾ? ਇਹ ਸਾਰਾ ਕੁਛ ਜਿਹੜਾ ਆ ਕੋਈ ਹੋਰ ਪੰਜਾਬੀਆਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਬਲੀ ਦਾ ਬੱਕਰਾ ਬਣਾਉਣ ਵਾਸਤੇ, ਉਹਨਾਂ ਨੂੰ ਉਹਦਾ ਸ਼ਿਕਾਰ ਖੇਡਣ ਵਾਸਤੇ ਇਹ ਜਿਹੜਾ ਮਾਹੌਲ ਤਿਆਰ ਕੀਤਾ ਸਾਰੀ ਦੁਨੀਆ ਦੇ ਉੱਤੇ, ਸਾਡਾ ਬੱਦੂ ਸਾਨੂੰ ਬਦਨਾਮ ਕਰਨ ਵਾਸਤੇ ਪੰਜਾਬੀਆਂ ਨੂੰ ਇਹ ਜਿਹੜਾ ਕੀਤਾ, ਇਕੱਲੇ ਅੰਮ੍ਰਿਤਪਾਲ ਦੀ ਗੱਲ ਨਹੀਂ, ਉਸ ਫਨੋਮਨੇ ਦੀ ਗੱਲ ਹੈ, ਉਸ ਵਰਤਾਰੇ ਦੀ ਗੱਲ ਹੈ ਜਿਹੜਾ ਨਰੇਟਿਵ ਸਿਰਜਿਆ ਜਾ ਰਿਹਾ ਆ ਉਹਦੀ। ਅੰਮ੍ਰਿਤਪਾਲ ਜੇ ਕੋਈ ਗੁਨਾਹ ਕੀਤਾ ਉਹ ਸਜ਼ਾ ਮਿਲ ਜੇ, ਕੋਈ ਗੱਲ ਨਹੀਂ, ਉਹਦੇ ਨਾਲ ਜਿੰਨੇ ਬੰਦੇ ਹੋਰ ਵਲੇਟੇ ਜਾ ਰਹੇ ਆ, ਜਿੰਨਾ ਕੁਛ ਕੀਤਾ ਜਾ ਰਿਹਾ ਆ, ਉਹ ਜਿਹੜਾ ਸਾਡੇ ਸਮਾਜ ਵਾਸਤੇ ਹੋਰ ਤਰ੍ਹਾਂ ਲੈਗਾ। ਸਾਡੇ ਪਹਿਲਾਂ ਹੀ ਬਹੁਤ ਸੈਂਸਿਟਿਵ ਸਟੇ ਬਾਰਡਰ 'ਤੇ ਅਸੀਂ ਬੈਠੇ ਹਾਂ, ਅਸੀਂ ਅਫੋਰਡ ਨਹੀਂ ਕਰ ਸਕਦੇ। ਇਹ ਜਿਹੜਾ ਪਹਿਲੀ ਵਾਰੀ ਆ ਕਿ ਅਸੀਂ ਤਾਂ ਵਧੇਰੇ ਅਧਿਕਾਰਾਂ ਦੀ ਲੜਾਈ ਲੜ ਰਹੇ ਹਾਂ ਕਿ ਸਾਡੇ ਪੰਜਾਬ ਨੇ ਜਿਹੜੇ ਅਧਿਕਾਰ ਪਹਿਲਾਂ ਭਾਰਤ ਨੇ ਖੋਏ ਉਹ ਰੀਸਟੋਰ ਕੀਤੇ ਜਾਣ, ਅਤੇ ਸਾਡਾ ਜਿਹੜਾ ਚੀਫ ਮਿਨਿਸਟਰ ਹੈ ਉਹ ਜਿਹੜਾ ਗ੍ਰਹਿ ਭਾਗ ਸਾਡੇ ਅੰਦਰ ਆਉਂਦਾ ਆ ਇਹ ਵੀ ਜਾ ਕੇ ਕੇਂਦਰ ਨੂੰ ਸੌਂਪ ਆਇਆ, ਔਰ ਬੜੀ ਬਹਾਦਰੀ ਨਾਲ ਕਹਿੰਦਾ ਕਿ ਅਸੀਂ ਮਿਲ ਕੇ ਦੋਨਾਂ ਨੇ ਕੀਤਾ ਹੈਗਾ ਆ। ਇਹ ਸਾਰਾ ਕੁਛ ਜਿਹੜਾ ਆ ਬੜਾ ਸ਼ੱਕੀ ਹੈ, ਪੰਜਾਬ ਦੇ ਲੋਕ ਇਹਨੂੰ ਸਵੀਕਾਰ ਨਹੀਂ ਕਰ ਸਕਦੇ। ਪੋਲੀਟੀਕਲੀ ਵੀ ਇਹ ਮੈਨੂੰ ਲੱਗਦਾ ਕਿ ਬਹੁਤ ਵੱਡਾ ਇਹ ਜਿਹੜਾ ਆਤਮਘਾਤ ਵਾਲੀ ਗੱਲ ਹੋਏਗੀ ਇਹ, ਕਿਉਂਕਿ ਫਿਰ ਲੋਕ ਆ ਜਿਹੜੇ ਉਹ 24 ਦੀਆਂ ਇਲੈਕਸ਼ਨਾਂ ਬਹੁਤ ਨੇੜੇ ਹੈ ਅਤੇ ਇਹਦੇ ਵਿੱਚ ਸਬਕ ਸਿਖਾ ਦੇਣਗੇ। ਐਵੇਂ ਜਿੰਨੀ ਰਿਕਾਰਡ ਤੋੜ ਜਿੱਤ ਹੋਈ ਹੈ, ਹੋ ਸਕਦਾ ਉਸ ਪੱਧਰ ਦੀ ਰਿਕਾਰਡ ਤੋੜ ਜਿਹੜੀ ਆ ਉਹ ਲੋਕ ਉਹਨੂੰ ਰਸਤਾ ਦਿਖਾਉਣ, ਕਿਉਂਕਿ ਇਹ ਜਿਹੜੇ ਆ ਇਹਨਾਂ ਦਾ ਕੋਈ ਲੰਮਾ ਹਾਲੇ ਕੋਈ ਫੀ ਜਿਹੜਾ ਅਸੀਂ ਕਹੀਏ ਵੈਸੇ ਤਾਂ ਕੋਈ ਆਧਾਰ ਨਹੀਂ ਹੈਗਾ ਉਸ ਤਰ੍ਹਾਂ ਦਾ। ਆਮ ਆਦਮੀ ਪਾਰਟੀ ਦਾ ਕੋਈ ਵਲੰਟੀਅਰ ਤਾਂ ਹੈ ਨਹੀਂ ਲੋਕਾਂ ਦੇ, ਇੱਕ ਇਹ ਵੇਵ 'ਚ ਉੱਠੀ ਪਾਰਟੀ ਹੈ ਅਤੇ ਇਹ ਜੇਕਰ ਇਵੇਂ ਦੇ ਹਾਲਾਤਾਂ ਦੇ ਵਿੱਚ ਫਸ ਕੇ ਜਿਉਂਦੀ ਫਸਾ ਦਿੱਤੀ ਗਈ ਹੈ, ਇਹਦਾ ਫਾਇਦਾ ਇਹਨਾਂ ਨੂੰ ਨਹੀਂ ਹੋਣਾ, ਫਾਇਦਾ ਸੈਂਟਰ ਨਹੀਂ ਹੋਣਾ ਆ, ਇਹਨਾਂ ਨੂੰ ਕੁੱਲ ਮਿਲਾ ਕੇ ਨੁਕਸਾਨ ਹੋਣਾ ਆ। ਪਰੰਤੂ ਇਹਨਾਂ ਨੂੰ ਜਿਸ ਤਰ੍ਹਾਂ ਜਚਾ ਦਿੱਤਾ ਗਿਆ ਆ, ਜਿਹੜੀਆਂ ਇਹਨਾਂ ਦੀਆਂ ਹੋਰ
ਜਿਹੜੀਆਂ ਕਮਜ਼ੋਰੀਆਂ ਨੇ ਉਹਨਾਂ ਦਾ ਹਵਾਲਾ ਦੇ ਕੇ ਇਹਨਾਂ ਨੂੰ ਥੱਲੇ ਲਾਇਆ ਗਿਆ ਆ ਅਤੇ ਇਹਨਾਂ ਨੇ ਉਹਨਾਂ ਦੀ ਨਜਾਇਜ਼ ਮੰਗਾਂ ਜਿਹੜੀਆਂ ਸੈਂਟਰ ਦੀਆਂ ਮੰਗੀਆਂ ਹਾਂ ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਉਸ ਦਿਨ ਹੀ ਕਰ ਦੇਣੀ ਚਾਹੀਦੀ ਸੀ ਪਹਿਲੀ ਗੱਲ ਤਾਂ ਜੇ ਇੱਕ ਅੱਧਾ ਦਿਨ ਬਾਅਦ ਲੋੜ ਸੀ ਪਤਾ ਸੀ ਇੱਕ ਦਿਨ ਬਾਅਦ ਕਰ ਦਿੰਦੇ ਇਹ ਕੋਈ ਇਵੇਂ ਦਾ ਹਾਲਾਤ ਜਿਹੜੇ ਇਹਨਾਂ ਦੇ ਵੱਸੋਂ ਬਾਹਰ ਨਹੀਂ ਸੀ ਗਏ ਸਾਡੀਆਂ ਬੜੀਆਂ ਸੋਹਣੀਆਂ ਟ੍ਰੇਨਿੰਗਾਂ ਨੇ ਪੁਲਿਸ ਕੋਲ ਬੜੀ ਬੜੇ ਬੜਾ ਤਜਰਬਾ ਆ ਉਹ ਫੜ ਸਕਦੇ ਸੀਗੇ ਪਰੰਤੂ ਇਹ ਜਿਸ ਤਰੀਕੇ ਨਾਲ ਇਹ ਸਾਰਾ ਕੁਛ ਪੇਸ਼ ਕੀਤਾ ਜਾ ਰਿਹਾ ਹੈਗਾ ਆ ਇਹਦੇ ਵਿੱਚ ਸਜ਼ਾ ਸਮੁੱਚੇ ਪੰਜਾਬੀਆਂ ਨੂੰ ਦਿੱਤੀ ਜਾ ਰਹੀ ਹੈ ਬਿਲਕੁਲ ਖੁਸ਼ਹਾਲ ਜੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਬਿਲਕੁਲ ਬਹੁਤ ਬਹੁਤ ਧੰਨਵਾਦ ਤੁਸੀਂ ਆਪਣੀ ਬੇਬਾਕ ਕਰਾਈ ਰੱਖੀ ਅਤੇ ਨਾਲ ਸਾਨੂੰ ਆਪਦਾ ਕੀਮਤੀ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ ਸਤਿ ਸ਼੍ਰੀ ਅਕਾਲ ਇਹ ਸੀ ਡਾਕਟਰ ਖੁਸ਼ਹਾਲ ਸਿੰਘ ਕਹਿੰਦੇ ਮਨੁੱਖੀ ਅਧਿਕਾਰਾਂ ਦਾ ਉਹਨਾਂ ਦਾ ਹਨਨ ਨਹੀਂ ਹੋਣਾ ਚਾਹੀਦਾ ਅੰਮ੍ਰਿਤਪਾਲ ਦੋਸ਼ੀ ਹੈ ਸਜ਼ਾ ਦਿਉ ਪਰ ਉਹਦੇ ਜਿਹੜੇ ਨਾਲ ਸਾਥੀ ਨੇ NSA ਉਸ ਤਰੀਕੇ ਨਾਲ ਨਾ ਲਾਈ ਜਾਏ ਜਿਵੇਂ ਹੁਣ ਚੱਲ ਰਿਹਾ ਖੈਰ ਇਹ ਸੀ ਇਹਨਾਂ ਦਾ ਆਪਣਾ ਨਜ਼ਰੀਆ ਅਤੇ ਇਹ ਅੱਜ ਦਾ ਨਜ਼ਰੀਆ ਅਤੇ ਕੱਲ੍ਹ ਫਿਰ ਮਿਲਾਂਗੇ ਕਿਸੇ ਹੋਰ ਖਬਰ 'ਤੇ ਨਜ਼ਰ ਲੈ ਕੇ ਨਜ਼ਰੀਆ ਬਿਆਉਣ ਦਾ ਵਿੱਚ ਤਦ ਤੱਕ ਦਿਉ ਮੈਨੂੰ ਇਜਾਜ਼ਤ ਸਤਿ ਸ਼੍ਰੀ ਅਕਾਲ